देव धन गदेव जी, हर बुधवार की तरह थोड़ी रूबरू हो नवे टॉपिक दे नाल नवीं गल्लां दे नाल। तुसीं भी तैयार बैठे होवोंगे कि खुशियां दे वेड़े दे विच तुसीं अपनियां नवीं विचारां, नवीं सोच, अपनियां कवितां ते अपने शब्द गीत गायन करने हन। तो इसलिए तुहानूं असीं जी आया कहिंदे आ खुशियां दे वेड़े दे विच। तो पहला आपां उह सोहणे रब का शुकराना जो हर बार की तरह आपां करते हैं। सोहणे रब का शुकराना, वह कांछी वाले का शुकराना, जुनिवेस का शुकराना, जिन्हें इस संसार नूं साजिया, सवारिया, शिंगारिया, हर एक चीज़ प्रोवाइड की जो कि इंसान वास्ते चंगीआं चीज़ां हन। धरती, आकाश ते खाने पीने वालियां हर एक चीज़ वो परमात्मा ने बनाई, ते बाद दे विच इंसान नूं साजिया, सवारिया, शिंगारिया अपने ही सरूप दे, ते फिर साज सवार शिंगार के इंसान नूं हुक्म दिता कि धरती ते जाओ, चंगे काम करो जो इंसान कर रहा है। ते इसलिए शुकराना वो सोहणे रब दा, यूनिवर्स दा शुकराना। इसलिए आपां बदलाव की भी गल करते हैं कि बदलाव इस संसार दे विच हमेशा होंदा आ ते होंदा रहेगा। जो कि वो इंसान ने चीज़ा बनाईया उन्हां दे विच बदलाव है, पर जिहड़े सोहणे रब ने चीज़ा बनाईया प्यारे दर्शको, उन्हां दे विच कदी बदलाव नहीं आउंदा। आदि तो अंत तकर इको जिहा हर एक नूं वरतौंदा है। उहदा नेम, वह कुदरत हर एक लई इको जिहा बंडदी है। इसलिए कोटि कोटि प्रणाम उस सोहणे रब नूं असीं करते हाँ। कांछी वाले दी ओट लै के अपना प्रोग्राम शुरू करते हाँ। तो इसलिए असीं जो साडे प्रोग्राम हुंदे आ, समय समय दे नाल जो त्यौहार हुंदे आ, समय समय दे नाल जो समाज दे विच गल्लां बातां हुंदियां आ, बदलाव हुंदा आ, वह भी असीं समय समय दे नाल साडे टॉपिक हुंदे आ। ते अज आपां गल करांगे COVID-19 जो कि अपने घर वापस चले गया आ, ते खुशियां खेड़े संसार दे विच आ गए आ। तो इसलिए आपां पहला उहदा शुकराना सोहणे रब दा, कांछी वाले दा शुकराना लै के आप सभनां नूं जय गुरदेव, जय भीम, जय स्वामी वाल्मीकि जी। ते असीं दोनों भैणां तुहाड़े हाजिर होए हां। तो तुसीं भी अपनियां विचारां, अपनियां कवितावां, ते अपने शब्द, अपने गीत, अपनियां गल्लां तैयार रखो। पहला हरभजन जी नूं जय गुरदेव कहिजे, ते फिर तुहाड़े नाल ये प्रोग्राम बारे गलबात करांगे जिहदे विच तुसीं भी अपना योगदान पाना है जी। जय गुरदेव। जय गुरदेव भैन जी, जय गुरदेव। सतनाम जी, सतनाम। ਘਰ ਪਰਮੇਸ਼ਰ ਆਇਆ ਜੀ, ਅੱਜ ਸਾਡੇ ਘਰ ਪਰਮੇਸ਼ਰ ਆਇਆ। ਘਰ ਪਰਮੇਸ਼ਰ ਆਇਆ ਜੀ, ਅੱਜ ਸਾਡੇ ਘਰ ਪਰਮੇਸ਼ਰ ਆਇਆ। ਉਤਰ ਗਿਓ ਮੇਰੇ ਮਨ ਕਾ ਸੰਸਾ, ਉਤਰ ਗਿਓ ਮੇਰੇ ਮਨ ਕਾ ਸੰਸਾ। ਜਬ ਤੇਰਾ ਦਰਸ਼ਨ ਪਾਇਆ ਜੀ, ਅੱਜ ਸਾਡੇ ਘਰ ਪਰਮੇਸ਼ਰ ਆਇਆ। ਘਰ ਪਰਮੇਸ਼ਰ ਆਇਆ ਜੀ, ਅੱਜ ਸਾਡੇ ਘਰ ਪਰਮੇਸ਼ਰ ਆਇਆ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੇ ਵੋਟ ਲੈ ਕੇ ਅਸੀਂ ਦੋਨੇ ਭੈਣਾਂ ਆਈਆਂ। ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੀ ਸੰਗਤ ਨੂੰ ਮੈਂ ਪਿਆਰ ਭਰੀ ਜੈ ਗੁਰਦੇਵ ਲਾਉਂਦੀ ਹਾਂ। ਜੈ ਭੀਮ, ਜੈ ਸਵਾਮੀ ਵਾਲਮੀਕਿ ਜੀ ਦੀ। ਤਾਂ ਸਤਨਾਮ ਜੀ, ਜੈ ਗੁਰਦੇਵ ਭੈਣ ਜੀ, ਧੰਨ ਗੁਰਦੇਵ ਜੀ, ਧੰਨ ਗੁਰਦੇਵ। ਅਤੇ ਆਪਾਂ ਅੱਜ ਗੱਲ ਕਰਾਂ ਕਿ ਆਪਣੇ ਘਰ ਜਾ। ਹਾਂਜੀ, ਆਪਣੇ ਘਰ ਜਾ COVID-19 ਜੀ, ਅਤੇ ਜਗ 'ਤੇ ਠੰਡ ਵਰਤਾ ਜਾ। ਹਾਂਜੀ, ਕਿਉਂਕਿ ਅੱਜ ਆਪਾਂ ਬੜੀ ਖੁਸ਼ੀ ਦੇ ਨਾਲ ਵੀ ਕਹਿ ਸਕਦੇ ਹਾਂ। ਹਾਂਜੀ, ਕਿਉਂਕਿ ਜੋ ਆਪਾਂ ਸਾਲ ਡੇਢ ਸਾਲ ਅੰਦਰ ਰਹੇ ਹਾਂ, ਹਾਂਜੀ, ਹੁਣ ਗਵਰਨਮੈਂਟ ਵੱਲੋਂ ਆਪਾਂ ਨੂੰ ਥੋੜ੍ਹੀ ਖੁਸ਼ਖਬਰੀ ਮਿਲੀ ਕਿ ਤੁਸੀਂ ਆਪਣੇ ਮਿਲ ਸਕਦੇ ਹਾਂ, ਜਾ ਸਕਦੇ ਹਾਂ, ਆਪਣੇ ਇੰਜੋਏ ਕਰ ਸਕਦੇ ਹਾਂ, ਹਾਂਜੀ, ਇਸ ਦੁਨੀਆਂ ਦੇ ਵਿੱਚ ਵਿਚਰ ਸਕਦੇ ਹਾਂ, ਜਿਹੜੇ ਤੁਸੀਂ ਕਾਰਜ ਕਰਨੇ ਆ, ਇੱਕ ਦੂਜੇ ਦੇ ਘਰ ਵੀ ਜਾ ਸਕਦੇ ਹਾਂ। ਤਾਂ ਇਸ ਲਈ ਇਹ ਬਹੁਤ ਖੁਸ਼ੀ ਦੀ ਗੱਲ ਆ। ਅਤੇ ਪਰ ਆਪਣਾ ਫਿਰ ਵੀ ਤੁਸੀਂ ਖਿਆਲ ਰੱਖਣਾ ਆ। ਹਾਂਜੀ, ਅਤੇ ਗੱਲਬਾਤ ਕਰਦੇ ਆਪਾਂ ਹਰਭਜਨ ਜੀ ਨਾਲ, ਹਾਂਜੀ, ਇਹਦੇ ਬਾਰੇ ਹੀ, ਅਤੇ ਫਿਰ ਆਪਾਂ ਇਸੇ ਤਰ੍ਹਾਂ ਗੱਲਬਾਤ ਕਰਦੇ ਹਾਂ।
ते थानू भी कहने चुको फोन ते घुमाओ नंबर जो थोड़ी गल्लां बातां हन कि ये जो कोविड चला गया है आप चला गया कहांगे कि वो अपने घर वापस चले गया ते दुनिया ते आपां नू खुशियां खेड़े बख्श गया है जिहड़े कि आपां दोबारा एक दूजे नू जदों मिलदे आ बहुत ही खुशी प्राप्त होंदी आ क्योंकि बहुत सारे लोग एक दूजे नू आपां बहुत चिरा बाद देखिया है ते इसलिए आप गलबात करते हैं। हाँ जी हरभजन जी। हाँ जी भैन जी बहुत तुसी सोहणे तरीके नाल दस्सिया हैगा कि देखो नेली 2 साल हो गए आ करोना आए नू सी जी तो हुण देखो सानू बड़ी खुशी हुई हैगी आ कि परमात्मा की कृपा दे नाल उह वी इह वी उहदी कृपा आ जी कि जिहड़ा इहो हुण परमात्मा ने मुड़ के सानू फिर सारी दुनिया ने खुशियां लियांदियां। बिल्कुल है ना। हुण देखो ब्याह भी कर सकदे आ जी इकट्ठे भी हो सकदे आ जी घरां दे विच एक दूजे ने मिल भी सकदे आ जी ਤਾਂ ਆਪਾਂ ਸ਼ੋਪਿੰਗ ਵੀ ਕਰ ਸਕਦੇ ਖੁੱਲ੍ਹੇ ਹੋ ਕੇ ਜਿੱਦਾਂ ਬਿਲਕੁਲ ਤਾਂ ਪਰ ਇੰਨੀ ਗੱਲ ਹੈਗੀ ਆ ਫਿਰ ਵੀ ਤੁਸੀਂ ਹੈ ਨਾ ਆਪਣਾ ਬਚਾਅ ਕਰੋ ਤਾਂ ਦੂਜਿਆਂ ਦਾ ਵੀ ਬਚਾਅ ਕਰੋ। ਹਾਂਜੀ ਬਚਾਅ ਹੋਵੇ ਕਿਉਂਕਿ ਮਤਲਬ ਬਚਣਾ ਜਿਹੜਾ ਚੰਗਾ ਆ ਖੁੱਲ੍ਹਤਾ ਉਹਨੇ ਗੌਰਮੈਂਟ ਨੇ ਦੇ ਦਿੱਤੀ ਆ ਕਹਿੰਦੇ ਖੁਸ਼ੀਆਂ ਕਰੋ ਖੁਸ਼ੀਆਂ ਮਨਾਵੋ ਪਰ ਆਪਾਂ ਖੁਸ਼ੀਆਂ ਮਨਾਉਣੀਆਂ ਆ ਪਰ ਆਪਣਾ ਥੋੜ੍ਹੀ ਜਿਹੀ ਸੇਫਟੀ ਰੱਖ ਕੇ। ਬਿਲਕੁਲ ਜੀ ਬਿਲਕੁਲ ਬਿਲਕੁਲ ਗਵਰਨਮੈਂਟ ਨੇ ਵੀ ਇਹੀ ਕਿਹਾ ਆ ਵੀ ਖੁਸ਼ੀਆਂ ਮਨਾਓ ਹਾਂਜੀ ਇੱਕ ਦੂਜੇ ਦੇ ਜਾਓ ਹਾਂਜੀ ਰਲ ਕੇ ਬੈਠੋ ਹਾਂਜੀ ਪਰ ਆਪਣੀ ਸੇਫਟੀ ਰੱਖੋ ਸੇਫਟੀ ਰੱਖੋ। ਹਾਂਜੀ ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਇਹ ਜਿਹੜਾ ਸਾਲ ਡੇਢ ਸਾਲ ਜਾਂ 2 ਸਾਲ ਆਪਾਂ ਕਹਿੰਦੇ 19 ਦੇ ਵਿੱਚ 19 ਦੇ ਵਿੱਚ ਇਹ ਹੋਇਆ ਸੀ ਹਾਂਜੀ ਤਾਂ 20 ਦੇ ਵਿੱਚ ਜ਼ਿਆਦਾ ਪ੍ਰਭਾਵ ਜ਼ਿਆਦਾ ਹੋ ਗਿਆ ਸੀ ਹਾਂਜੀ ਤਾਂ ਇਸ ਕਰਕੇ ਇਹਦੇ ਵਿੱਚ ਇੱਕ ਦੁੱਖ ਦੀ ਵੀ ਗੱਲ ਸੀਗੀ ਕਿ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਵਿਛੜ ਗਏ ਹਾਂਜੀ ਬਹੁਤ ਸਾਰੇ ਲੋਕ ਬਹੁਤ ਸਾਰੇ ਪਰਿਵਾਰਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਵਿਛੜ ਗਏ ਹਾਂਜੀ ਸਿਆਣੇ ਬਜ਼ੁਰਗ ਨਿਆਣੇ ਜਵਾਨ ਇੱਥੇ ਇਹ ਜੋ ਇਹ ਬਿਮਾਰੀ ਆਈ ਸੀਗੀ ਇਹਨੇ ਕੋਈ ਉਮਰ ਨਹੀਂ ਦੇਖੀ। ਹਾਂਜੀ ਪਿਆਰੇ ਦਰਸ਼ਕੋ ਉਹਨਾਂ ਜੋ ਵਿਛੜੀਆਂ ਰੂਹਾਂ ਲਈ ਆਪਾਂ ਅਰਦਾਸ ਕਰਦੇ ਹਾਂ ਸਤਿਗੁਰਾਂ ਅੱਗੇ ਕਿ ਉਹ ਆਪਣੇ ਚਰਨਾਂ ਦੇ ਵਿੱਚ ਰੱਖਣ ਅਤੇ ਜਿਹੜੇ ਪਰਿਵਾਰ ਆ ਉਹਨਾਂ ਨੂੰ ਇਹ ਭਾਣਾ ਵਰਤਣ ਦਾ ਬਲ ਬਖਸ਼ੇ ਅਤੇ ਘਰਾਂ ਦੇ ਵਿੱਚ ਸੁੱਖ ਬਖਸ਼ੇ। ਹਾਂਜੀ ਤਾਂ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਕਿ ਜੋ ਉਹਦੀ ਪਰਮਾਤਮਾ ਦੀ ਰੀਤ ਆ ਹਾਂਜੀ ਉਹ ਵੱਖਰੀ ਆ ਹਾਂਜੀ ਕਿਉਂਕਿ ਉਹ ਇਨਸਾਨ ਲਈ ਹਰ ਇੱਕ ਚੀਜ਼ ਦੇ ਵਿੱਚ ਉਹਨੇ ਵੱਖਰਾ ਰੱਖਿਆ ਹਾਂਜੀ ਕਿਉਂਕਿ ਇਨਸਾਨ ਨੂੰ ਉਹ ਕਹਿੰਦਾ ਆ ਕਿ ਤੂੰ ਹੈ ਇਨਸਾਨ ਮੈਂ ਹਾਂ ਪਰਮਾਤਮਾ ਕਹਿੰਦਾ ਕਿ ਮੇਰੀ ਹਜ਼ੂਰੀ ਦੇ ਵਿੱਚ ਰਹਿ ਤਾਂ ਸੁਖੀ ਰਹੂੰਗਾ ਹਾਂਜੀ ਹੈ ਨਾ। ਹਾਂਜੀ ਦੇਖੋ ਜੇ ਆਪਾਂ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦੇ ਹਾਂ ਨਾ ਆਪਾਂ ਸਾਰੇ ਵਿੱਚੇ ਮੈਂ ਵੀ ਆਉਂਦੀ ਹਾਂ ਤਾਂ ਫਿਰ ਆਪਾਂ ਸੁਖੀ ਰਹਿੰਦੇ ਹਾਂ ਜੇ ਆਪਾਂ ਉਹਦੀ ਰਜ਼ਾ ਤੋਂ ਬਾਹਰ ਜਾਂਦੇ ਹਾਂ ਨਾ ਦੁੱਖ ਵੀ ਆਪਾਂ ਫੇਰ ਹੀ ਪਾਉਂਦੇ ਪਹਿਲਾਂ ਕੋਲ ਵਧੀਏ ਕੋਲ ਵੱਲ ਵੱਧਦੇ ਹਾਂ ਤਾਂ ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਜੀ। ਹੈਲੋ ਜੀ। ਹੈਲੋ ਜੀ ਜੈ ਗੁਰਦੇਵ ਜੀ। ਧੰਨ ਗੁਰਦੇਵ ਜੀ ਧੰਨ ਗੁਰਦੇਵ ਜੀ। ਵਿਦਿਆ ਜੀ ਬ੍ਰੈਡ ਫੋਤੋਂ। ਹਾਂਜੀ ਵਿਦਿਆ ਜੀ ਬੋਲਦੇ ਆ ਜੀ ਆਪ ਜੀ ਨੂੰ ਲੱਖ ਲੱਖ ਵਧਾਈ ਤੁਸੀਂ ਜਿਹੜਾ ਸੁਨੇਹਾ ਦਿੱਤਾ ਕਰੋਨੇ ਦੇ ਜਾਣ ਦਾ ਹਾਂਜੀ ਬਹੁਤ ਬਹੁਤ ਖੁਸ਼ੀ ਹੈ। ਅਸੀਂ ਵੀ ਸ਼ਾਦੀ ਕੀਤੀ ਇਸ ਹਫਤੇ ਤੇ ਅਸੀਂ ਵੀ ਬਹੁਤ ਖੁਸ਼ੀ ਮਨਾਈ ਸ਼ੁਕਰ ਹੈ ਮਾਲਕ ਦਾ। ਤੁਸੀਂ ਜਿਸ ਤਰ੍ਹਾਂ ਬਹੁਤ ਮਿੱਠੇ ਬਚਨਾਂ ਦੇ ਨਾਲ ਕਿਹਾ ਇਹ ਯੂਨੀਵਰਸਲ ਬਣਾਉਣ ਵਾਲੇ ਦਾ ਸ਼ੁਕਰਾਨਾ ਕੀਤਾ ਭੈਣ ਜੀ ਨੇ ਕਿੰਨੇ ਸੋਹਣੇ 2 ਲਾਈਨ ਕਹੇ ਸਾਡੇ ਘਰ ਪਰਮੇਸ਼ਰ ਆਏ ਤੇ ਸੁਣ ਕੇ ਇੰਨਾ ਰੂਹ ਆਨੰਦਿਤ ਹੋ ਗਈ ਇਸ ਮੇਰੇ ਮਾਲਕ ਦੀ ਵਡਿਆਈ ਸੁਣ ਕੇ ਜਿਸ ਨੇ ਸਾਧ ਸੰਗਤ ਆਪਾਂ ਨੂੰ ਭੈਣ ਜੀ ਬਚਾ ਕੇ ਰੱਖਿਆ ਜਿਹੜੇ ਚਲੇ ਗਏ ਉਹ ਵੀ ਸਾਡੇ ਸੀ ਤੇ ਉਹਨਾਂ ਦਾ ਵੀ ਸਾਨੂੰ ਬਹੁਤ ਅਫਸੋਸ ਆ ਪਰ ਜਿਹੜੇ ਉਹਨਾਂ ਦੇ ਭੈਣਾਂ ਭਰਾ ਜਾਂ ਬਾਕੀ ਸਾਡੇ ਭੈਣਾਂ ਭਰਾ ਸਾਰਿਆਂ ਨੂੰ ਇਹ ਹੀ ਸਾਡਾ ਸੰਦੇਸ਼ ਆ ਉਪਦੇਸ਼ ਆ ਵੀ ਆਪਾਂ ਸਾਰੇ ਜਿੰਨੇ ਹੈਗੇ ਆ ਪਿਆਰ ਨਾਲ ਰਹੀਏ ਇਸ ਦੇਣ ਵਾਲੇ ਦਾਤੇ ਦਾ ਗੁਣ ਗਾਉਂਦੇ ਰਹੀਏ ਸ਼ੁਕਰ ਆ ਇਸ ਦਾ ਜਿਹੜੇ ਇਹ ਸਾਨੂੰ ਭੈਣਾਂ ਭਰਾ ਮਿਲਾਏ ਆ ਇਹਨਾਂ ਦੇ ਨਾਲ ਮਿਲ ਕੇ ਪਿਆਰ ਪ੍ਰੀਤ ਦੇ ਨਾਲ ਅਸੀਂ ਇਕੱਠੇ ਹੋ ਕੇ ਇੱਕ ਦੂਜੇ ਦੇ ਨਾਲ ਪਿਆਰ ਦੀਆਂ ਸਾਂਝਾਂ ਪਾਈਏ ਇੱਕ ਦੂਜੇ ਦੇ ਹਮਦਰਦੀ ਬਣੀਏ ਤੇ ਇੱਕ ਦੂਜੇ ਦੇ ਨਾਲ ਹਮਜੋਲੀ ਬਣ ਕੇ ਸਮਾਂ ਬਤੀਤ ਕਰੀਏ। ਇਹ ਤੁਹਾਡੇ ਵਚਨ ਸੁਣ ਕੇ ਮੈਨੂੰ ਬੜਾ ਹੀ ਆਨੰਦ ਆਇਆ ਤੇ ਪਹਿਲਾਂ ਹੀ ਦਾਸੀ ਨੇ ਟੈਲੀਫੋਨ ਕਰ ਲਿਆ ਮਾਫ ਕਰ ਦੇਣਾ ਮੈਨੂੰ ਬਹੁਤਾ ਨਹੀਂ ਗੱਲਾਂ ਕਰਨੀਆਂ ਮੈਨੂੰ ਆਉਂਦੀਆਂ ਨਹੀਂ ਬਹੁਤੀਆਂ ਕਰਨੀਆਂ ਤੇ ਮੈਂ ਤੁਹਾਡੇ ਤੋਂ ਹੀ ਸੁਣਨੀਆਂ ਚਾਹੁੰਦੀ ਹਾਂ ਤੇ ਤੁਹਾਨੂੰ ਇਹ ਹੀ ਵਧਾਈ ਦੇਣੀ ਸੀ। ਤੁਹਾਨੂੰ ਵੀ ਵਿਆਹ ਦੀਆਂ ਲੱਖ ਲੱਖ ਵਧਾਈਆਂ ਸਵਾ ਗੁਰਦੇਵ ਜੀ ਸਵਾ ਵਧਾਈਆਂ ਭੈਣ ਵਧਾਈਆਂ ਹਾਂਜੀ ਤਾਂ
ये अपने विद्या जी ब्रेडफोर्ड तो जेडी की वाकया ही उन्होंने खुशी महसूस हुई है कि यह दुख के विचों निकल के आप सुख के विच आए हैं। पहला तो असं उन्होंने लख लख बधाई देते हैं कि उन्होंने दोती का ब्याह सीगा कि पिछले हफ्ते बहुत ही खुशियां दे नाल नवेड़े चढ़िया तो ये सतगुरु इस तरह कार्य सवार ते नाल नाल आप सत्या मैमी जी नूं भी बधाइयां देंदे उन्हां दी भी दोती दा ब्याह सीगा सैटरडे ते ओह भी बड़ा खुशियां दे नाल नवेड़े चढ़िया सतगुरु इस तरह सभनां दे कार्य सवारे सवारे ते इस तरह खुशियां खेड़े घरां दे विच रहण जी। पहला कोल वाल वधदे आ। हलो जी। हलो हजू जगदेव बेटे धन गुरदेव जगदेव बिलकुल नहीं उतारना चाहिए। चलो आप जो जाते हैं क्लाउड वाली प्लेसिस मास्क ना वियर करना चाहिए। जाते हैं टाउन देखते कि लोग ने पाए ही नहीं है मास्क। बहुत लोग बेफिक्रे जे हो जिदा नहीं पाते है। हां हले सू जिदा मास्क ना पाने चाहिए। हां हम मैं एक गाना गा सकती हाँ जी बिल्कुल बिल्कुल जी। त्योहार चलता पिया मैं गाना गाना चाहती हाँ जी। आज जी आज जी आज बेटे हाँ जी। इन्हां अखियां च पावां किवें कजलावे अखियां च तू वसदा जदों हसदी भुलेखा मैनू पैंदा वे हासियां च तू वसदा हर वेले चन्ना मेरा तेरे वल मूवे हर वेले चन्ना मेरा तेरे वल मूवे बुलिया च ना तेरा अखियां च तू वे अखियां च तू वे जदों पुछदियां प्यार दियां गल्लां वे हौली हौली तू दसदा कजलावे अखियां च तू वसदा। मेरे ना हसबेंड आ रहे हैं नेक्स्ट वीक आ रहे मैं उन्होंने ये सॉन्ग डेलीगेट किया है। वेरी गुड बधाइयां थानू जी। थानू बधाइयां बाबा एमपी। हां जी हां जी उन्होंने आ जाना है नेक्स्ट वीक बड़ी खुशी विच गीत गाया ते अपनी सेफ्टी दा अजे भी सारे जने ध्यान रखन। हां जी बिल्कुल ठीक है। हां जी थैंक यू पुत। ओके सदा खुश रह स्वागत रह सदा। धन गुरदेव जी जग देवे ता साडे रिंपी बुलहैम्पटन तो हां जी जेडे की अपने खुशी सांझी करके गए हैं कि इस तरह सतगुर हर एक दे घर दे विच खुशियां लियावे। हाँ जी ते आपां गल करदे सीगे COVID-19 जी कि जदों COVID-19 देखो सारिया नूं अंदर बैठ गया। हाँ जी हुण ऐसा एक माहौल बनया कि खुशी दा खुशी। हाँ जी क्योंकि कई बार इदां हुंदा आ वी जदों इन्ना। हाँ जी हलो जी। हेलो जी जगदेव दोनों भैनों नूं बहुत बहुत मेरे वालों धन गुरदेव जी सारिया नूं सुनण वालिया नूं भी आप जिहियां भैणां दोए बैठियां इक्को जिहियां बन के खुशी हुंदी है जदों आपां ट्रेलजी नूं ऑन करीदा ना फिर मतलब कि भैणां आंदियां आ भरा आंदे आ इह तुहाडियां बहुत मेहरबानी आ बहुत मेहरबानी आ ना आपां ना मैं तो अपनी जबान कुछ भी नहीं कह सकती जिन्हें थोड़े च गुण है ना कि यह काम चुकन चुके कितने जी कितने आपां नूं लिआंदा है ना ते सानूं तां घरां च टैलीफोन करने नूं नहीं सी कोई करन दिंदा हुंदा हुण देखो आपां महाराज दे आसरे ना बाबा जी ने सानूं सहन शक्तियां दित्तियां मिलके आप जी दे नाल वे ते मैं मां दा गाना गा दिंदी हां। हां जी आज जी मामा ठंडिया शामा उदा तो मैं गा लेंदी पर मेरी आवाज नहीं सोहनी हुई ना खराब कोई नहीं गाओ आवाज बहुत बढ़िया तुसी गाओ। अच्छा मामा ठंडिया शामा मामा ठंडिया शामा जी सारे जगते पाक पवित्र रिश्ता एक मां दा किन्ना सच्चा सुच्चा ना मामा ठंडिया शामा जी
ਮਾਂ ਬਿਨ ਬਚਪਨ ਸੁਣਨਾ ਸਖਣਾ ਤੱਤੀਆਂ ਵਗਣੇ ਹਵਾਵਾਂ ਮਾਂ ਬਿਨ ਬਚਪਨ ਸੁਣਨਾ ਸਖਣਾ ਤੱਤੀਆਂ ਵਗਣੇ ਹਵਾਵਾਂ ਮਾਂ ਦੀ ਗੱਲ ਇੱਕ ਵੱਖਰੀ ਪਾਈ ਮਾਂ ਦੀ ਇੱਕ ਗੱਲ ਵੱਖਰੀ ਪਾਈ ਕੌਣ ਗਿਣੇ ਉਪਕਾਰ ਜਿਸ ਦੀ ਗੋਦੀ ਦੇ ਵਿੱਚ ਖੇਡਣ ਜਿਸ ਦੀ ਗੋਦੀ ਦੇ ਵਿੱਚ ਖੇਡਣ ਰਿਸ਼ੀ ਮੁਨੀ ਅਵਤਾਰ ਮਾਮਾ ਮਾਮਾ ਠੰਡੀਆਂ ਸ਼ਾਮਾਂ ਮਾਮਾ ਮਾਮਾ ਠੰਡੀਆਂ ਸ਼ਾਮਾਂ ਮਾਂ ਦੀ ਮਮਤਾ ਸਦਾ ਉਡੀਕੇ ਮਾਂ ਦੀ ਮਮਤਾ ਸਦਾ ਉਡੀਕੇ ਕਰ ਕਰ ਲੰਬੀਆਂ ਬਾਵਾਂ ਮਾਮਾ ਮਾਮਾ ਠੰਡੀਆਂ ਸ਼ਾਮਾਂ ਮਾਮਾ ਮਾਮਾ ਠੰਡੀਆਂ ਸ਼ਾਮਾਂ ਲੱਗ ਜਾਵੇ ਕਿਧਰੇ ਕੰਡਾ ਦੱਸੋ ਮਾਂ ਨੂੰ ਜਾ ਕੇ ਲੱਗ ਜਾਵੇ ਕੰਡਾ ਕਿਧਰੇ ਦੱਸੋ ਮਾਂ ਨੂੰ ਜਾ ਕੇ ਮਾਂ ਵਾਰੀ ਮਾਂ ਸੱਦ ਕੇ ਆਖੇ ਮਾਂ ਵਾਰੀ ਮਾਂ ਸੱਦ ਕੇ ਆਖੇ ਸੀਨੇ ਨਾਲ ਲਗਾ ਗਏ ਸੀਨੇ ਨਾਲ ਲਗਾ ਕੇ ਮਾਂ ਦੀ ਗੱਲ ਇੱਕ ਵੱਖਰੀ ਪਾਈ ਸੌ ਸੌ ਸੀਸ ਨਵਾਵੇ ਮਾਮਾ ਮਾਮਾ ਠੰਡੀਆਂ ਸ਼ਾਮਾਂ ਮਾਮਾ ਮਾਮਾ ਠੰਡੀਆਂ ਸ਼ਾਮਾਂ ਕੌਣ ਗਿਣੇ ਉਪਕਾਰ ਇਸ ਦੇ ਪਿਆਰੀ ਮਾਂ ਦਾ ਦਿਲ ਵੀ ਬੋਲੇ ਲਾਕੇ ਮਾਂ ਦਾ ਪਿਆਰ ਨਾ ਪਤਲਾ ਪੈਂਦਾ ਲਾਕੇ ਔਲਾਦ ਹੋਵੇ ਚਾਹੇ ਮਾੜੀ ਮਾਂ ਨਾ ਕਦੇ ਵੀ ਭੰਡੇ ਪਿਆਰੀ ਮਾਂ ਦਾ ਦਿਲ ਵੀ ਬੋਲੇ ਪਿਆਰੀ ਮਾਂ ਦਾ ਦਿਲ ਵੀ ਬੋਲੇ ਤੇਰੀਆਂ ਤੱਤੀਆਂ ਵਾਵਾਂ ਮਾਮਾ ਮਾਮਾ ਠੰਡੀਆਂ ਸ਼ਾਮਾਂ ਮਾਮਾ ਮਾਮਾ ਠੰਡੀਆਂ ਸ਼ਾਮਾਂ ਥੈਂਕ ਯੂ ਭੈਣ ਜੀ ਬਹੁਤ ਬਹੁਤ ਤੁਹਾਡੇ ਜੈਕਟ ਦੇ ਪੱਡਿਆ ਤਾਂ ਹੋਰ ਸੀ ਤਾਂ ਮੈਂ ਮੋਹਰੇ ਇਹ ਰੱਖ ਲਿਆ ਨਾ ਥੈਂਕ ਯੂ ਭੈਣ ਦੋ ਕਲਬ ਜੀ ਮੈਂ ਹੋਰ ਕਹਿੰਦੀ ਹਾਂ ਨਾ ਮਾਈ ਨਹੀਂ ਕਰਨਾ ਜੀ ਕਰ ਅੱਛਾ ਘੁੰਘਟ ਖੋਲ ਮੁੱਕ ਬੇਕਿਨ ਮੇਰਾ ਘੁੰਘਟ ਖੋਲ ਮੁੱਕ ਬੇਕਿਨ ਮੇਰਾ ਐਵਿਨ ਮਾਣੀ ਦੇ ਤਜਿਓ ਯਾਰ ਐਵਿਨ ਮਾਣੀ ਦੇ ਕਜਿਓ ਯਾਰ ਮੈਂ ਅਣਜਾਣੀ ਤੇਰਾ ਨਿਓ ਕੀ ਜਾਣਾ ਮੈਂ ਅਣਜਾਣੀ ਤੇਰਾ ਨਿਓ ਕੀ ਜਾਣਾ ਲਾਵਣ ਦਾ ਨਹੀਂ ਚਜਿਓ ਯਾਰ ਘੁੰਘਟ ਖੋਲ ਮੁੱਖ ਵੇਖ ਨ ਮੇਰਾ ਐਵਨ ਮਾਣੀ ਦੇ ਕਜਿਓ ਯਾਰ ਹਾਜੀ ਲੋਕ ਮੱਕੇ ਨੂੰ ਜਾਂਦੇ ਹਾਜੀ ਲੋਕ ਮੱਕੇ ਨੂੰ ਜਾਂਦੇ ਸਾਡਾ ਹੈ ਤੂੰ ਹਜਿਓ ਯਾਰ ਡੂੰਘੀ ਨਦੀ ਤੇ ਦੁਲਹਾ ਪੁਰਾਣਾ ਡੂੰਘੀ ਨਦੀ ਤੇ ਦੁਲਹਾ ਪੁਰਾਣਾ ਮਿਲ ਸਾਂ ਕਿਹੜੇ ਭਜਿਓ ਯਾਰ ਮਿਲ ਸਾਂ ਕਿਹੜੇ ਭਜਿਓ ਯਾਰ ਘੁੰਘਟ ਖੋਲ ਮੁੱਖ ਵੇਖ ਨ ਮੇਰਾ ਐਵਨ ਮਾਣੀ ਦੇ ਕਜਿਓ ਯਾਰ ਬੁੱਲਾ ਸ਼ੋ ਮੈਂ ਹਾਜ਼ਰ ਡੇਠਾ ਲਾਮੂ ਤੋਂ ਲਜਿਓ ਯਾਰ ਲਾਮੂ ਤੋਂ ਲਜਿਓ ਯਾਰ ਘੁੰਘਟ ਖੋਲ ਮੁੱਖ ਵੇਖ ਨ ਮੇਰਾ ਐਵਨ ਮਾਣੀ ਦੇ ਕਜਿਓ ਯਾਰ ਐਵਨ ਮਾਣੀ ਦੇ ਕਜਿਓ ਯਾਰ ਥੈਂਕ ਯੂ ਭੈਣ
जय गुरदेव धन गुरदेव चरण कौर भैन हाथों पर अच्छा तो यह परमात्मा मेरे गुरु चरणों के यही अरदास करते हैं कि महाराज जी तू चंगा ही टाइम लियावी बच्चों के भी चंगा टाइम लियावी तो बच्चे दी शादियां भी चंगी तरह हो खुशियां मना सारे मापे भी खुशियां मना तो फिर ही असी खुश है गए सारे जने है ना जी बिल्कुल हाँ जी कहिंदे रब दऊगा खुशियां बिल्कुल जी ये जिहड़े टाइम आ ना हाँ जी टाइम दे विच खुशियां बहुत आ इंसान दे जिंदगी दे विच खुशियां बहुत आ हाँ जी पर इंसान ओ खुशियां नू कई बारी अखोले कर दिंदा कहिंदे हुंदे ना कल्लियां ब्याह दियां खुशियां नहीं नो नो खुशियां होर भी देखो बच्चा हुण भोली दे पोता होया आपां सब नू बधाईयां दिंदे उहनूं बहुत बहुत लख लख बधाईयां दिंदे भोली नू तां उहनां दे सारे नानकियां नू दादकियां नू सारिआं नू ਤਾਂ ਦੇਖੋ ਉਹ ਵੀ ਆਪਾਂ ਨੂੰ ਖੁਸ਼ੀ ਆ ਜੀ ਬਿਲਕੁਲ ਹਨਾ ਬੱਚਾ ਆਇਆ ਨਵਾਂ ਜੀ ਆਇਆ ਘਰ ਦੇ ਵਿੱਚ ਫਿਰ ਦੇਖੋ ਬੱਚਿਆਂ ਦੇ ਬਰਥਡੇ ਮਨਾਉਂਦੇ ਉਹ ਵੀ ਖੁਸ਼ੀ ਆ ਹਨਾ ਫਿਰ ਨੌਂ ਘਰ ਆਉਂਦੀ ਵਿਆਹ ਕਰਕੇ ਆਉਂਦੇ ਉਹ ਵੀ ਖੁਸ਼ੀਆਂ ਆ ਵਿਆਹ ਹੁੰਦਾ ਤਾਂ ਵੀ ਖੁਸ਼ੀਆਂ ਆ ਜੀ ਬਿਲਕੁਲ ਖੁਸ਼ੀਆਂ ਸਾਰੀ ਤਰ੍ਹਾਂ ਹੀ ਆ ਆਪਾਂ ਉਹ ਕਹਿੰਦੇ ਵੀ ਪਰਮਾਤਮਾ
ਚੰਗੀਆਂ ਚੰਗੀਆਂ ਖੁਸ਼ੀਆਂ ਲੈਵੇ, ਖੁਸ਼ੀਆਂ ਨਾਲ ਸਾਰੇ ਖੁਸ਼ੀਆਂ ਮਨਾਉਣ ਜੀ। ਬਿਲਕੁਲ ਹਾਂਜੀ, ਅਸੀਂ ਆਪਣੀ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਭੋਲੀ ਜੀ ਨੂੰ ਅਤੇ ਰਾਜ ਜੀ ਨੂੰ ਉਹਨਾਂ ਦੇ ਪੋਤੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਹਾਂਜੀ, ਅਤੇ ਉਹਨਾਂ ਦੇ ਬੱਚਿਆਂ ਨੂੰ ਵੀ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਜੋ ਜੀ ਘਰ ਦੇ ਵਿੱਚ ਆਇਆ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਅਤੇ ਲੰਬੀਆਂ ਲੰਬੀਆਂ ਉਮਰਾਂ ਹੋਣ, ਅਤੇ ਇਸੇ ਤਰ੍ਹਾਂ ਮਾਪਿਆਂ ਦੇ ਆਗਿਆਕਾਰੀ ਰਹੇ ਜੀ। ਅਤੇ ਅਸੀਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦਿੰਦੇ ਹਾਂ ਰੰਧਾਵਾ ਪਰਿਵਾਰ ਨੂੰ। ਹਾਂਜੀ, ਨਾਲ ਨਾਲ ਅਸੀਂ ਆਪਣੀ ਭੈਣ ਕੁਲਦੀਪ ਨੂੰ ਵੀ ਵਧਾਈਆਂ ਦਿੰਦੇ ਹਾਂ। ਹਾਂਜੀ, ਕਿਉਂਕਿ ਉਹਨਾਂ ਦੇ ਵੀ ਇਹ ਪੜਪੋਤਾ ਪੜਪੋਤਾ ਹੋਇਆ ਪੋਤੇ ਜਿੱਦਾਂ ਕਹਿ ਦਿਓ। ਹਾਂਜੀ, ਉਹਨਾਂ ਨੂੰ ਵਧਾਈਆਂ, ਹਾਂਜੀ ਉਹਨਾਂ ਨੂੰ ਵੀ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਲੰਡਨ ਆ ਉਹ, ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਜੀ ਵਧਾਈਆਂ ਦਿੰਦੇ ਹਾਂ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ। ਹਾਂਜੀ, ਇਸੇ ਤਰ੍ਹਾਂ ਸਤਿਗੁਰ ਖੁਸ਼ੀਆਂ ਲਿਆਵੇ, ਪਰਮਾਤਮਾ ਇੱਦਾਂ ਹੀ ਖੁਸ਼ੀਆਂ ਲਿਆਵੇ। ਹਾਂਜੀ, ਤਾਂ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਸੀਗੇ ਕਿ ਇਹ ਜੋ ਦੁੱਖ ਸੁੱਖ ਹੁੰਦੇ ਨਾ ਜ਼ਿੰਦਗੀ ਦੇ ਨਾਲ, ਹਾਂਜੀ ਇਹਦੇ ਵਿੱਚ ਆਪਾਂ ਵੱਡੀਆਂ ਖੁਸ਼ੀਆਂ ਦੇਖਦੇ ਹਾਂ। ਹਾਂਜੀ, ਜੇ ਆਪਾਂ ਰੋਜ਼ ਦੀਆਂ ਖੁਸ਼ੀਆਂ ਦੇਖੀਏ, ਹਾਂਜੀ ਛੋਟੀ ਛੋਟੀਆਂ ਖੁਸ਼ੀਆਂ ਦੇ ਵਿੱਚ ਵੀ ਬੜਾ ਆਨੰਦ ਆਉਂਦਾ। ਹਾਂਜੀ, ਇਸੇ ਤਰ੍ਹਾਂ ਜਿਹੜਾ ਕੋਵਿਡ ਸੀਗਾ ਇਹਨੇ ਲੋਕਾਂ ਨੂੰ ਬਹੁਤ ਜਿੱਦਾਂ ਕਿ ਉਹਦੇ ਦੁੱਖ ਦੇ ਵਿੱਚ ਰੱਖਿਆ। ਹਾਂਜੀ, ਕਿਉਂਕਿ ਬਹੁਤ ਸਾਰੇ ਲੋਕ ਮਿਲਣ ਨੂੰ ਤਰਸਦੇ ਸੀ ਜੀ, ਸਿਰਫ ਫੋਨ ਤੇ ਤਾਂ ਆਪਾਂ ਗੱਲਾਂ ਬਾਤਾਂ ਕਰ ਲੈਂਦੇ ਸੀ ਪਰ ਚਿਹਰੇ ਨਹੀਂ ਸੀ ਦੇਖਦੇ ਇੱਕ ਦੂਜੇ ਦੇ, ਮਿਲ ਨਹੀਂ ਸੀ ਹੁੰਦਾ ਹੈਗਾ। ਹਾਂਜੀ, ਜਦੋਂ ਆਪਾਂ ਫੋਨਾਂ ਤੇ ਵੀ ਗੱਲਾਂ ਕਰਦੇ ਸੀ ਆਪਾਂ ਇਦਾਂ ਲੱਗਦੇ ਸੀ ਜਿੱਦਾਂ ਆਪਾਂ ਪਤਾ ਨਹੀਂ ਕਦੇ ਵਿਛੜੇ ਇੱਕ ਦੂਜੇ ਤੋਂ, ਹੈ ਨਾ। ਪਰ ਜਿਹੜਾ ਉਹ ਟਾਈਮ ਕੱਢਿਆ ਨਾ, ਚਲੋ ਉਹ ਵੀ ਆਪਾਂ ਕਹਿੰਦੇ ਆਪਾਂ ਸੁੱਖ ਦੇ ਵਿੱਚ ਹੀ ਕੱਢ ਲਿਆ, ਹੈ ਨਾ, ਉਹ ਵੀ ਆਪਾਂ ਦੁੱਖ ਨਹੀਂ ਜਾਣਿਆ ਤਾਂ। ਪਰ ਜਿਹੜੇ ਜੀ ਚੱਲ ਗਏ ਆ ਉਹਨਾਂ ਦਾ ਦੁੱਖ ਬਹੁਤ ਲੱਗਾ, ਬਹੁਤ ਬਹੁਤ ਦੁੱਖ ਲੱਗਾ ਹੈਗਾ ਕਿ ਜਿਹਨਾਂ ਦੇ ਘਰਾਂ ਦੇ ਘਰ ਜਿੱਦਾਂ ਕਹਿੰਦੇ ਹੁੰਦੇ ਚੱਲ ਗਏ ਆ ਉਹਨਾਂ ਨੂੰ ਪੁੱਛ ਲਈਏ। ਹਾਂਜੀ, ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ ਜੀ। ਹੈਲੋ ਜੀ। ਹੈਲੋ ਹਰਬੰਸ। ਹਾਂਜੀ ਭੈਣ ਜੀ। ਜੈ ਗੁਰਦੇਵ, ਕਿੱਦਾਂ ਠੀਕ ਠਾਕ ਆ? ਧੰਨ ਗੁਰਦੇਵ ਭੈਣ ਜੀ, ਧੰਨ ਦੇ ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ। ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ, ਮੇਰੀ ਬੰਨੋ ਨੂੰ ਬਹੁਤ ਬਹੁਤ ਵਧਾਈਆਂ, ਆਪ ਨੂੰ ਵੀ, ਸਾਰੀ ਫੈਮਿਲੀ ਨੂੰ, ਤਾਇਆ ਚਾਚਿਆਂ ਨੂੰ ਜੀ, ਬਿਲਕੁਲ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਹੋਰ ਕਿੱਦਾਂ ਠੀਕ ਠਾਕ ਆ ਤੁਸੀਂ ਦੋਨੇ ਭੈਣਾਂ? ਹਾਂਜੀ ਹਾਂਜੀ। ਆਵਾਜ਼ ਤੁਹਾਡੀ ਘੱਟ ਆਉਂਦੀ ਆ ਮੈਨੂੰ। ਅੱਛਾ ਅੱਛਾ ਜੀ। ਹਾਂਜੀ, ਘੱਟ ਆਉਂਦੀ ਆ। ਹੋਰ ਤੁਸੀਂ ਕਿੱਦਾਂ ਠੀਕ ਠਾਕ ਆ? ਬਹੁਤ ਵਧੀਆ ਭੈਣ ਜੀ। ਤੁਹਾਡੀ ਭੋਲੀ ਨੂੰ, ਰਾਜ ਨੂੰ, ਸਾਰਿਆਂ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਆ ਮੇਰੇ ਵੱਲੋਂ ਜੀ। ਪਹੁੰਚ ਗਈਆਂ ਭੈਣ ਜੀ, ਆ ਗਿਆ ਸੀ ਮੰਡੇ ਫੋਨ ਮੈਨੂੰ। ਹਾਂ ਹਾਂ ਹਾਂਜੀ, ਉਹਨੇ ਪੜਦਾਦੀ ਨੂੰ ਫੋਨ ਕਰਨਾ ਹੀ ਸੀ। ਹਾਂਜੀ ਪੜਦਾਦੀ, ਚਾਚੀ ਕਹਿੰਦੀ। ਹਾਂਜੀ, ਚਲੋ ਭਾਈ ਮਹਾਰਾਜ ਲੰਬੀ ਉਮਰ ਕਰੇ ਬੱਚਿਆਂ ਦਾ ਸੰਬੰਧ, ਇਹਨਾਂ ਨਾਲ ਹੀ ਅਸੀਂ ਉੜੇ ਫਿਰਦੇ ਹਾਂ। ਹਾਂਜੀ ਬਿਲਕੁਲ ਬਿਲਕੁਲ, ਹੈ ਨਾ। ਚਲੋ ਓਕੇ, ਜੈ ਗੁਰਦੇਵ ਦੋਨਾਂ ਭੈਣਾਂ ਨੂੰ। ਓਕੇ ਜੀ, ਧੰਨ ਗੁਰਦੇਵ ਭੈਣ ਮੇਰੀ, ਧੰਨ ਗੁਰਦੇਵ। ਇਹ ਤਾਂ ਸਾਡੀ ਭੈਣ ਜੀ ਕੁਲਦੀਪ ਰੰਧਾਵਾ ਜੀ ਲੰਡਨ ਤੋਂ, ਲੰਡਨ ਤੋਂ। ਅੱਛਾ, ਹਾਂਜੀ, ਜਿਹੜੇ ਵਧਾਈਆਂ ਦੇ ਕੇ ਗਏ ਆ ਇਹ ਆਪਣੇ ਰਾਜ ਚਾਚੀ ਜੀ ਹਨ, ਭੁੱਲੀ ਉਹਨਾਂ ਦੀ ਪਤੀ ਜੀ, ਅਤੇ ਲੰਡਨ ਤੋਂ ਉਹ ਵਧਾਈਆਂ ਦੇ ਕੇ ਗਏ ਸਾਰੇ ਪਰਿਵਾਰ ਨੂੰ। ਹਾਂਜੀ, ਇਸੇ ਤਰ੍ਹਾਂ ਸਤਿਗੁਰ ਚੜ੍ਹਦੀ ਕਲਾ 'ਚ ਰੱਖੇ ਜੇ, ਬੱਚੇ ਦੀ ਲੰਬੀ ਉਮਰ ਹੋਵੇ, ਲੰਬੀ ਉਮਰ ਹੋਵੇ। ਹਾਂਜੀ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੇ, ਅਗਾਂਹ ਵੱਡਾ ਹੋ ਕੇ ਪੜ੍ਹ ਲੇ। ਹਾਂਜੀ, ਅਤੇ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਕਿ ਸਾਡੇ ਬਹੁਤ ਸਤਿਕਾਰਯੋਗ ਭੈਣ ਜੀ ਗਰਮੇਜ ਕੌਰ, ਹਾਂਜੀ, ਉਹਨਾਂ ਨੇ 10 ਪੌਂਡ ਖੁਸ਼ੀਆਂ ਦੇ ਵਿਹੜੇ ਦੇ ਰਾਹੀਂ ਭੇਜੇ ਆ ਕਾਂਛੀ ਟੀਵੀ ਨੂੰ, ਅਤੇ ਸਤਿਗੁਰਾਂ ਦੀ ਬਰਸੀ ਸੀਗੀ, ਉਹਨੇ 10 ਪੌਂਡ ਭੇਜੇ ਸੀਗੇ ਲੰਗਰ ਵਾਸਤੇ, ਅਤੇ ਸਤਿਗੁਰ ਜਿਹਨਾਂ ਖਜ਼ਾਨਿਆਂ 'ਚੋਂ ਮਾਇਆ ਆਈ ਆ ਉਹ ਖਜ਼ਾਨੇ ਭਰਪੂਰ ਰੱਖੇ, ਅਤੇ ਘਰ ਦੇ ਵਿੱਚ ਸੁੱਖ ਤੰਦਰੁਸਤੀਆਂ, ਹਾਂਜੀ, ਅਤੇ ਹਰ ਇੱਕ ਮਨ ਦੀ ਜੋ ਇੱਛਾ ਹੈ ਸਾਡੇ ਭੈਣ ਜੀ ਦੀ ਉਹ ਪਰਮਾਤਮਾ ਪੂਰੀ ਕਰੀ ਜਾਵੇ। ਹਾਂਜੀ, ਤਾਂ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਕਿ ਕੋਵਿਡ-19 ਦੀ, ਹਾਂਜੀ, ਹੈ ਨਾ। ਹਾਂਜੀ, ਤੁਸੀਂ ਗੱਲ ਕਰਦੇ ਸੀਗੇ। ਹਾਂਜੀ, ਮੈਂ ਇਹ ਗੱਲ ਕਰਦੀ ਸੀ, ਦੇਖੋ ਆਪਾਂ ਕਿੰਨੇ ਔਖੇ ਟਾਈਮ ਕੱਢੇ ਉਸ ਵੇਲੇ, ਘਰਾਂ ਦੇ ਵਿੱਚ ਬਹਿ ਕੇ ਦੇਖ ਲਓ, ਪਹਿਲਾਂ ਤਾਂ 6-4 ਮਹੀਨੇ ਤਾਂ ਅੰਦਰੋਂ ਬਾਹਰ ਨਿਕਲੇ ਨਹੀਂ। ਪਰ ਇੱਕ ਗੱਲ ਆ ਹਰਭਜਨ ਜੀ, ਮੈਂ ਇਹ ਕਹਿੰਦੀ ਹਾਂ ਕਿ ਇੱਥੇ ਜਿਸ ਧਰਤੀ ਆਪਾਂ ਹੈਗਾ, ਇੰਗਲੈਂਡ ਦੀ ਧਰਤੀ, ਹਾਂਜੀ, ਇੱਥੇ ਬਹੁਤਾ ਆਪਾਂ ਸਿਰਫ ਅੰਦਰ ਆਪਾਂ ਜ਼ਰੂਰ ਰਹੇ ਹਾਂ, ਪਰ ਉੱਧਰ ਕਿਸੇ ਗੱਲ ਦੀ ਕਮੀ ਨਹੀਂ ਆਈ, ਖਾਣੇ ਪੀਣੇ ਦੀ ਕਮੀ ਨਹੀਂ ਸੀ, ਪੈਸੇ ਦੀ ਕਮੀ ਨਹੀਂ ਸੀ, ਕਿਸੇ ਤਰ੍ਹਾਂ ਦੀ ਵੀ ਨਹੀਂ। ਇਹ ਜਿਹੜੀ ਗਵਰਨਮੈਂਟ ਹੈ ਇਹਦਾ ਦਵਾਈਆਂ ਦੀ ਨਹੀਂ, ਦਵਾਈਆਂ ਦੇ ਲੋ ਟਾਈਮ ਨਾਲ ਅਗਲੇ ਦਿੰਦੇ ਸੀਗੇ, ਕੋਈ ਇੱਦਾਂ ਦੀ ਕੋਈ ਟਰਬਲ ਨਹੀਂ ਹੋਈ ਹੈਗੀ, ਮਤਲਬ ਖਾਣੇ ਪੀਣੇ ਦਾ ਕੋਈ ਆਪਾਂ ਨੂੰ ਕਿਸੇ ਗੱਲ ਦੀ ਤੰਗੀ ਨਹੀਂ ਸੀ। ਬੱਚਿਆਂ ਨੇ ਵੀ ਬਹੁਤ, ਸਾਰੇ ਬੱਚਿਆਂ ਨੇ ਬਹੁਤ ਹੈਲਪ ਕੀਤੀ ਹੈ ਮਾਂ ਪੇ ਦੀ। ਇੱਥੇ ਦੀ ਗਵਰਨਮੈਂਟ ਦਾ ਅਸੀਂ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ, ਕਿਉਂਕਿ ਉਹਨਾਂ ਨੇ ਬੈਂਕਾਂ, ਹਾਂਜੀ, ਤੇ ਖਾਣੇ ਪੀਣੇ ਵਾਲੇ ਜੋ ਸਟੋਰ ਖੁੱਲੇ ਰੱਖੇ, ਜੇ ਖੁੱਲੇ ਰੱਖੇ ਬੈਂਕਾਂ ਦੇ ਵਿੱਚੋਂ ਤੁਸੀਂ ਆਪਣਾ ਪੈਸਾ ਲਿਆਓ ਤੇ ਖਾਣੇ ਪੀਣੇ ਵਾਲੀਆਂ ਚੀਜ਼ਾਂ ਤੇ ਖਰਚ ਸਕਦੇ, ਤੁਸੀਂ ਜਾ ਸਕਦੇ ਸੀ, ਆਪਣੀ ਲੋੜੀ ਦੀਆਂ ਚੀਜ਼ਾਂ ਲੈ ਸਕਦੇ ਸੀ। ਹਾਂਜੀ, ਪਰ ਬਹੁਤਾ ਫੈਨਾ ਤੋਨਾ ਨਹੀਂ ਸੀਗਾ, ਪਰ ਉਹ ਜਿਹੜੇ ਟਾਈਮ ਆ ਨਾ, ਹਾਂਜੀ, ਟਾਈਮ ਦੀ ਕਦਰ, ਟਾਈਮ ਦੀ ਜੋ ਸਪੈਂਡ ਕੀਤਾ, ਜੋ ਆਪਾਂ ਉਹ
ਉਹਦੇ ਵਿੱਚ ਜਿਹੜੀ ਇਹ ਗਵਰਨਮੈਂਟ ਨੇ ਬਹੁਤ ਚੰਗਾ ਕੀਤਾ, ਹੈਲਪ ਕੀਤੀ, ਬਹੁਤ ਬਹੁਤ ਜ਼ਿਆਦਾ ਹੈਲਪ ਕੀਤੀ, ਥੋੜ੍ਹੀ ਨਹੀਂ ਹੈਗੀ। ਅਸੀਂ ਇਸ ਗਵਰਨਮੈਂਟ ਦਾ ਵੀ ਧੰਨਵਾਦ ਕਰਦੇ ਹਾਂ। ਇਹ ਜੋ ਧਰਤੀ ਆ ਨਾ, ਮੈਂ ਆਪਣੇ ਹਿਸਾਬ ਨਾਲ ਕਹਿੰਦੇ ਹੁੰਦੇ ਅਸੀਂ ਕਿ ਇਹ ਧਰਤੀ ਬਹੁਤ ਭਾਗਾਂ ਵਾਲੀ ਆ, ਭਾਗਾਂ ਵਾਲੀ ਧਰਤੀ ਆ। ਹਾਂਜੀ, ਕਿਉਂਕਿ ਆਪਾਂ ਵੀ ਬੜੇ ਭਾਗਾਂ ਵਾਲੇ ਹਾਂ। ਹਾਂਜੀ, ਕਿ ਇਸ ਧਰਤੀ 'ਤੇ ਆਏ ਹਾਂ, ਸੁੱਖਾਂ ਦੇ ਵਿੱਚ ਰਹਿੰਦੇ ਹਾਂ ਅਤੇ ਹਰ ਇੱਕ ਦਾ ਸੁੱਖ ਵੀ ਲੋੜਦੇ ਹਾਂ ਜੀ। ਕਿਉਂਕਿ ਹਰ ਇੱਕ ਘਰ ਦੇ ਵਿੱਚ ਸਤਿਗੁਰ ਖੁਸ਼ੀਆਂ ਬਖਸ਼ੇ, ਹਰ ਇੱਕ ਘਰ ਦੇ ਵਿੱਚ ਜਿੱਦਾਂ ਕਹਿ ਦਿਓ ਵੀ ਸੁੱਖ ਹੀ ਸੁੱਖ ਹੋਵੇ, ਸੁੱਖ ਹੀ ਸੁੱਖ। ਹਾਂਜੀ, ਇਹ ਜੋ COVID-19 ਆ, ਇਹਨੇ ਇੱਕ ਸਬਕ ਦੱਸਿਆ। ਹਾਂਜੀ, ਸਾਰੀ ਦੁਨੀਆ ਤੁਸੀਂ ਸਾਰੇ ਸੰਸਾਰ ਨੂੰ ਕਿ ਕੋਈ ਛੋਟਾ ਨਹੀਂ, ਹਾਂਜੀ ਕੋਈ ਵੱਡਾ ਨਹੀਂ, ਕੋਈ ਵੀ ਧਰਮ ਉੱਚਾ ਨਹੀਂ, ਕੋਈ ਵੀ ਧਰਮ ਨੀਵਾਂ ਨਹੀਂ, ਕੋਈ ਇਨਸਾਨ ਦੀ ਜਾਤ ਨਹੀਂ, ਕੋਈ ਪਾਤ ਨਹੀਂ, ਹਰ ਇੱਕ ਇਨਸਾਨ ਹੈ ਇੱਕੋ ਜਿਹਾ। ਹਾਂਜੀ, ਕਿਉਂਕਿ ਉਹ ਪਰਮਾਤਮਾ ਨੇ ਹਰ ਇੱਕ ਗੁਰਦੁਆਰੇ ਨੂੰ, ਮੰਦਰਾਂ ਨੂੰ, ਮਸੀਤਾਂ ਨੂੰ, ਚਰਚਾਂ ਨੂੰ ਜਿੰਦੇ ਲਵਾ ਜਿੰਦੇ। ਹਾਂਜੀ, ਕਿ ਤੁਸੀਂ ਸਾਰੇ ਘਰ ਬੈਠੋ, ਘਰ, ਹਾਂਜੀ ਘਰ ਬੈਠ ਕੇ ਆਪਣੇ ਉਹ ਪਰਮਾਤਮਾ ਦਾ ਭਜਨ ਸਿਮਰਨ ਕਰੋ ਜੀ, ਖਾਵੋ ਪੀਵੋ, ਹਾਂਜੀ, ਅਤੇ ਪਰ ਘਰ ਦੇ ਵਿੱਚ ਰਹੋ, ਘਰ ਦੇ ਵਿੱਚ। ਹਾਂਜੀ, ਹੈ ਨਾ ਜੀ, ਇਸੇ ਦੁੱਖ ਦੇ ਵਿੱਚੋਂ ਨਿਕਲਿਆ ਇਨਸਾਨ, ਅਤੇ ਇਹ ਜੋ ਘਰ ਰਹੇ ਆ ਸਾਲ ਡੇਢ ਸਾਲ ਜਾਂ ਜਿੰਨਾ ਵੀ, ਹਾਂਜੀ ਤੁਸੀਂ ਦੇਖੋ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਬਹੁਤ ਕੁਝ ਚੰਗਾ ਸਿੱਖਿਆ। ਹਾਂਜੀ, ਬਹੁਤ ਕੁਝ ਚੰਗਾ ਸਿੱਖਿਆ ਜੀ। ਜੋ ਲੋਸ ਹੋਇਆ ਉਹ ਤਾਂ ਆਪਾਂ ਉਹ ਸਤਿਗੁਰਾਂ ਨੂੰ ਕਹਿੰਦੇ ਹਾਂ, ਉਹ ਆਪਾਂ ਭਰਪਾਈ ਨਹੀਂ ਕਰ ਸਕਦੇ, ਨਹੀਂ ਕਰ ਸਕਦੇ, ਪਰ ਜਿਹੜੇ ਇਨਸਾਨਾਂ ਨੇ ਬਹੁਤ ਕੁਛ ਇਸ COVID-19 ਦੇ ਵਿੱਚ ਸਿੱਖਿਆ ਆ ਜੀ, ਉਹ ਬੜੇ ਜਿੱਦਾਂ ਕਹਿ ਦਿਓ ਵੀ ਜਦੋਂ ਇਹ ਖੁੱਲ੍ਹ ਗਿਆ ਹੁਣ, ਉਹ ਇੱਕ ਦੂਜੇ ਨੂੰ ਦੇਖ ਕੇ ਇੱਦਾਂ ਖਿੜਦੇ ਆ, ਉਹਨਾਂ ਦੇ ਦਿਲ ਖਿੜਦੇ ਆ, ਆਪਾਂ ਪਤਾ ਨਹੀਂ ਜਨਮਾਂ ਦੇ ਵਿਛੜੇ। ਹਾਂਜੀ ਹਾਂਜੀ, ਹੈ ਨਾ, ਹਾਂਜੀ ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਿਉਂਕਿ ਇਹ ਜੋ ਆਪਾਂ ਇੱਕ ਦੂਜੇ ਨੂੰ ਦੇਖ ਕੇ ਇੱਕ ਦੂਜੇ ਦੇ ਨਾਲ ਖੁਸ਼ੀ ਦੇ ਨਾਲ ਆਪਣੇ ਚਿਹਰੇ ਖਿੜਦੇ ਆ, ਸਮਾਈਲ ਚਿਹਰਿਆਂ 'ਤੇ ਆਉਂਦੀ ਆ, ਹਾਂਜੀ ਇੱਕ ਦੂਜੇ ਨੂੰ ਦੇਖ ਕੇ, ਇਹ ਉਹ ਵਾਹਿਗੁਰੂ ਦਾ, ਉਹ ਯੂਨੀਵਰਸ ਦਾ, ਸੋਹਣੇ ਰੱਬ ਦਾ ਇਹ ਆਪਾਂ ਨੂੰ ਗਿਫਟ ਆ। ਹਾਂਜੀ, ਗਿਫਟ ਆ, ਹਾਂਜੀ ਕਿ ਆਪਾਂ ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋਈ, ਖੁਸ਼ ਹੁੰਦੇ, ਹਾਂਜੀ ਮਨ ਜਿਹੜਾ ਆ ਖੁਸ਼ ਹੋਵੇ। ਹਾਂਜੀ, ਕਿਉਂਕਿ ਆਪਾਂ ਉਹਦੇ ਆ, ਉਹਦੇ, ਹਾਂਜੀ ਉਹਦੇ ਆ, ਉਹਦੇ ਹੋ ਕੇ ਆਪਾਂ ਨੂੰ ਕਿਸੇ ਦੇ ਨਾਲ ਬੈਰ ਵਿਰੋਧ ਨਹੀਂ ਚਾਹੀਦਾ। ਨਹੀਂ ਨਹੀਂ ਨਹੀਂ, ਇਹ ਇੱਕ COVID-19 ਨੇ ਆਪਾਂ ਨੂੰ ਇੱਕ ਸਬਕ ਦਿੱਤਾ, ਸਿਖਾਇਆ ਆਪਾਂ ਨੂੰ। ਹਾਂਜੀ, ਜੇ ਆਪਾਂ ਸਿੱਖੀਏ ਤਾਂ ਸਿਖਾਇਆ, ਜੇ ਨਹੀਂ ਸਿੱਖਣਾ ਤਾਂ ਫਿਰ ਤਾਂ ਨਹੀਂ ਹੈਗਾ। ਹਾਂਜੀ ਹਾਂਜੀ, ਤੁਸੀਂ ਆਪਣੇ ਮਨ ਦੀ ਇੱਛਾ ਆ, ਮਨ ਦੇ ਵਿੱਚ ਆਪਾਂ ਕੀ ਆਪਾਂ ਸੋਚਣਾ ਆ, ਕਿਸੇ ਲਈ ਕੀ ਨਹੀਂ ਸੋਚਣਾ, ਪਰ ਚੰਗਾ ਚੰਗਾ ਆਪਾਂ ਚੰਗਾ ਸੋਚੀਏ, ਚੰਗਾ ਹੀ ਹੋਵੇ, ਹਰ ਇੱਕ ਨਾਲ ਪਿਆਰ ਕਰੀਏ, ਠੀਕ ਆ। ਹਾਂਜੀ, ਤੁਸੀਂ ਕੀ ਕਹੋਗੇ? ਹਾਂਜੀ, ਮੈਂ ਤਾਂ ਇਹ ਕਹਿੰਦੀ ਹਾਂ ਵੀ ਦੇਖੋ ਹੁਣ ਖੁਸ਼ੀ ਦਾ ਟਾਈਮ ਆਇਆ, ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਆਪਾਂ ਨੂੰ ਸਾਰਿਆਂ ਨੂੰ, ਆਪਾਂ ਮੁੜ ਕੇ ਫੇਰ ਕਹਿੰਦੇ ਹੁੰਦੇ ਮੁੜ ਕੇ ਜਨਮ ਹੋਇਆ ਸਾਰੀ ਦੁਨੀਆ ਦਾ, ਮੁੜ ਕੇ ਹੋਇਆ, ਹੈ ਨਾ। ਹੁਣ ਦੇਖੋ ਇਹ ਆਪਾਂ ਕਹਿੰਦੇ ਹਾਂ ਕਿ ਪਿਆਰ ਨਾ ਰਵੋ, ਸੱਤਿਆ ਸੰਤੋਖ ਨਾ ਰਵੋ, ਹਰ ਇੱਕ ਨਾਲ ਪਿਆਰ ਕਰੋ, ਤਾਂ ਬਸ ਇਹਦੇ ਵਿੱਚ ਰੱਬ ਵੀ ਖੁਸ਼ ਆ ਤਾਂ ਆਪਾਂ ਵੀ ਖੁਸ਼ ਹਾਂ ਜੀ। ਬਿਲਕੁਲ, ਹਾਂਜੀ ਬਿਲਕੁਲ, ਖੁਸ਼ ਖੁਸ਼ ਰਵੋ, ਕਿਸੇ ਨਾਲ ਨਫ਼ਰਤ ਨਾ ਕਰੋ, ਜਿਹੜੀ ਨਫ਼ਰਤ ਆ ਸਾਰੀ ਦਿਲ ਦੇ ਵਿੱਚੋਂ ਕੱਢ ਦੇਵੋ। ਇਹ ਕਰੋਨਾ ਵਾਸਤੇ ਆਪਾਂ ਨੂੰ ਇਹੀ ਸਿਖਾ ਲਿਆ, ਬਿਲਕੁਲ, ਵੀ ਤੂੰ ਸਾਰਿਆਂ ਨਾਲ ਇੱਕ ਹੋ ਕੇ ਰਵੋ, ਹੈ ਨਾ, ਸਭ ਕੁਝ ਦਿਲ 'ਚੋਂ ਬੈਰ ਬੋਧ ਕੱਢ ਦੇਵੋ। ਹਾਂਜੀ ਜੀ, ਇਸੇ ਤਰ੍ਹਾਂ ਆਪਾਂ ਗੱਲ ਕਰਦੇ ਕਿ ਜਿਹੜੇ ਇਹ ਆਪਾਂ ਘੜੀਆਂ ਸੀਗੀਆਂ, ਹਾਂਜੀ ਇਹ ਜੋ ਸਾਲ ਬੀਤਿਆ, ਡੇਢ ਸਾਲ ਬੀਤਿਆ, ਹਾਂਜੀ ਇਹਦੇ ਵਿੱਚ ਬੜਾ ਕੁਝ ਸਿੱਖਿਆ, ਬਹੁਤ ਕੁਛ, ਹਾਂਜੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਘਰ ਬੈਠ ਕੇ, ਹਾਂਜੀ ਘਰ ਦੇ ਵਿੱਚ ਰਹਿਣੇ ਦੀ ਵੀ ਜਾਂਚ ਆ ਗਈ, ਜਿਹੜੀ ਦੌੜ ਭੱਜ ਲੱਗੀ ਸੀ, ਹਾਂਜੀ ਜਰਾ ਜਿੱਦਾਂ ਤੁਸੀਂ ਕਹਿੰਦੇ ਟੈਕ ਕੇ ਤਸੱਲੀ ਨਾਲ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਨਾਲ ਵੀ ਬਹੁਤ ਸੁੱਖ ਪ੍ਰਾਪਤ ਹੋਇਆ। ਪਹਿਲਾਂ ਕੋਲ ਵੱਲ ਵੱਧਦੇ, ਫਿਰ ਇਸੇ ਤਰ੍ਹਾਂ ਗੱਲਬਾਤ ਜਾਰੀ ਰੱਖਾਂਗੇ। ਠੀਕ ਹੈ ਜੀ, ਹੈਲੋ ਜੀ, ਹਰਵੰਸ ਜੀ, ਸਿਮਰਜੀਤ ਕੌਰ ਚਾਲ ਬੋਲਦੀ ਆ ਜੀ। ਆਇਆ ਭੈਣ ਜੀ, ਜੀ ਆਇਆ ਜੀ, ਆਜੋ ਜੀ, ਪਿਆਰਿਓ, ਧੰਨ ਗੁਰਦੇਵ ਜੀ, ਹਰਭਜਨ ਜੀ, ਜਾਗਰਦੇਵ, ਧੰਨ ਗੁਰਦੇਵ ਜੀ, ਜੀ ਆਇਆ ਨਾ ਜੀ। ਮੈਂ ਕਿਹਾ ਬਹੁਤ ਅੱਛਾ ਪ੍ਰੋਗਰਾਮ ਕਰ ਰਹੀ ਹੋ ਤੁਸੀਂ। ਹਾਂਜੀ, ਥੈਂਕ ਯੂ ਜੀ। ਤੁਸੀਂ ਦੇਖੋ ਮਸੀ ਇਹ ਲੋਕਡਾਊਨ ਖੁੱਲ੍ਹਾ ਆ, ਇੱਕ ਦੂਸਰੇ ਦੇ ਆਪਾਂ ਚਿਹਰੇ ਦੇਖਦੇ ਆ, ਕੋਈ ਛੋਪਾ ਚ ਜਾਂਦਾ ਜਾਂ ਆਪਾਂ ਟੱਕਰਦਾ ਆ। ਹਾਂਜੀ, ਤੇ ਅੱਗੇ ਮੰਦੇ ਹਾਲ ਸੀਗੇ ਜੀ, ਤੇ ਪਰਮਾਤਮਾ ਇਹ ਵੀ ਬਿਮਾਰੀ ਹਟ ਜਾਵੇ, ਹਟ ਗਈ, ਵਿੱਚ ਵੀ ਠੰਡ ਪਵੇ, ਹਟ ਗਈ ਭੈਣ ਮੇਰੀ, ਵੀ ਆਪਣੇ ਘਰਾਂ ਨੂੰ ਲੋਕੀ ਦੇਖਣ ਜਾਣ ਜੀ। ਹਾਂਜੀ ਹਾਂਜੀ, ਤੇ ਬਹੁਤ ਅੱਛਾ ਆ। ਭੋਲੀ ਭੈਣ ਜੀ ਦੇ ਪੋਤਾ ਹੋਇਆ, ਹਾਂਜੀ ਹਾਂਜੀ, ਮੰਡੇ ਮੰਡੇ ਹੋਇਆ ਜੀ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੀ ਆ। ਥੈਂਕ ਯੂ ਜੀ, ਪਹੁੰਚ ਗਏ ਜੀ। ਹਾਂਜੀ, ਉਮਰ ਵਾਲਾ ਹੋਵੇ, ਭੈਣ ਜੀ ਹੁਣੀ ਸੁਣਦੇ ਹੋਣਗੇ ਪ੍ਰੋਗਰਾਮ ਜਾਂ ਪਤਾ ਨਹੀਂ। ਹਾਂਜੀ ਸੁਣਦੇ ਸੁਣਦੇ, ਉਹਨਾਂ ਨੂੰ ਬਹੁਤ
ਬਹੁਤ ਮੈਂ ਵਧਾਈਆਂ ਦਿੰਦੀ ਹਾਂ, ਪਰਮਾਤਮਾ ਮਿੱਠੀਆਂ ਬਰਾਦਾਂ ਸਭ ਨੂੰ ਦੇਵੇ ਜੀ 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 ਹਾਂਜੀ ਅੱਜ ਮੇਰੀ ਨਨਾਣ ਦੇ ਵੀ ਪੋਤਾ ਹੋਇਆ ਜੀ ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਅੱਜ ਦੁਪਹਿਰੇ ਹੋਇਆ ਕਾਕਾ ਜੀ ਤੇ ਬਹੁਤ ਜਿੱਦਾਂ ਕਹਿੰਦੇ ਹੁੰਦੇ ਆ ਚੰਦ ਚੜੇ ਆ ਕੇ ਬਾਪ ਦੇ ਖੇੜੇ ਜੀ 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 ਟਾਈਮ ਹੀ ਏਦਾਂ ਦਾ ਆਇਆ ਜੀ ਬਿਲਕੁਲ ਜੀ ਬਿਲਕੁਲ ਹਾਂ ਇਹ ਚੀਜ਼ ਰੱਬ ਨੇ ਦਿੱਤੀ ਪੁੱਤਰ ਦੀ ਦਾਤ ਪਿਆਰੀ ਜੀ ਰੱਬ ਨੇ ਦਿੱਤੀ ਪੁੱਤਰ ਦੀ ਦਾਤ ਪਿਆਰੀ ਭੋਲੀ ਭੈਣ ਜੀ ਬਾਬਾ ਦਾਦੀ ਅੱਜ ਜਾਵੇ ਬਾਰੀ ਜੀ ਵਾਹ ਜੀ ਵਾਹ ਬਾਬਾ ਦਾਦੀ ਅੱਜ ਜਾਵੇ ਬਾਰੀ ਜੁਗ ਜੁਗ ਜੀਵੇ ਲਾਲ ਇਹ ਸਾਡਾ ਜੀ ਜੁਗ ਜੁਗ ਜੀਵੇ ਲਾਲ ਇਹ ਸਾਡਾ ਇਹਦੀ ਝੱਲੀ ਨਾ ਜਾਵੇ ਤਾਬ ਜਿਵੇਂ ਖੇੜਿਆ ਫੁੱਲ ਗੁਲਾਬ ਵਾਹ ਜੀ ਵਾਹ ਨਾ ਇਹ ਵਿਕਦੇ ਵਿੱਚ ਬਾਜ਼ਾਰ ਜੀ ਨਾ ਇਹ ਵਿਕਦੇ ਵਿੱਚ ਬਾਜ਼ਾਰ ਨਾ ਹੀ ਕੋਈ ਦੇਵੇ ਉਧਾਰ ਜੀ ਸਹੀ ਗੱਲ ਨਾ ਹੀ ਕੋਈ ਦੇਵੇ ਉਧਾਰ ਹਰ ਕੋਈ ਦੇਖੇ ਇਹਦੇ ਖੁਆਬ ਜੀ ਹਰ ਕੋਈ ਦੇਖੇ ਇਹਦੇ ਖੁਆਬ ਰੱਬ ਦੀਆਂ ਦਾਤਾਂ ਬੰਦਾ ਨਾ ਜਾਣੇ ਜੀ ਰੱਬ ਦੀਆਂ ਦਾਤਾਂ ਬੰਦਾ ਨਾ ਜਾਣੇ ਜਿਹਨੂੰ ਮਿਲਦੀਆਂ ਉਹ ਮੌਜਾਂ ਮਾਣੇ ਜੀ ਬਿਲਕੁਲ ਬਿਲਕੁਲ ਦਾਤਾ ਇਹੋ ਅਨਮੋਲ ਹੈ ਭਾਈ ਸਿਮਰੋ ਵੱਲੋਂ ਭੋਲੀ ਭੈਣ ਜੀ ਦੇ ਸਾਰੇ ਪਰਿਵਾਰ ਨੂੰ ਹੋਵੇ ਵਧਾਈ ਜੀ ਰੱਬ ਲਾਵੇ ਸਭ ਨੂੰ ਭਾਗ ਜਿਵੇਂ ਖਿੜਿਆ ਫੁੱਲ ਗੁਲਾਬ ਜਿਵੇਂ ਖਿੜਿਆ ਫੁੱਲ ਗੁਲਾਬ ਰੱਬ ਲਾਵੇ ਸਭ ਨੂੰ ਭਾਗ ਜੀ ਸਹੀ ਗੱਲ ਤੇ ਇਹ ਸੀਗੀ ਮੈਂ ਭੈਣ ਜੀ ਨੂੰ ਵਧਾਈਆਂ ਦਿੰਦੀ ਹਾਂ ਜੀ ਪਹੁੰਚ ਗਏ ਲੱਖ ਲੱਖ ਵਧਾਈਆਂ ਦਿੰਦੀ ਹਾਂ ਪਹੁੰਚ ਗਏ ਨੇ ਉਹਨਾਂ ਦੇ ਪੋਤੇ ਜਿਹੜੇ ਭੈਣ ਜੀ ਹੁਣੀ ਮੇਰੇ ਉਦਾ ਇੰਨੇ ਵਾਕਫ ਨਹੀਂ ਹੈਗੇ ਹਾਂਜੀ ਹਾਂਜੀ ਉਹਨਾਂ ਦੇ ਛੋਟੇ ਪੁੱਤਰ ਦੇ ਲੜਕਾ ਹੋਇਆ ਅੱਛਾ ਜੀ ਅੱਛਾ ਜੀ ਰਾਜੀ ਰਹਿਣ ਤੇ ਜੈ ਕਰਦੇ ਪਿਆਰੇ ਹੋ ਧੰਨਵਾਦ ਧੰਨਵਾਦ ਜੀ ਧੰਨਵਾਦ ਇਹ ਤਾਂ ਸਾਡੇ ਹਾਂਜੀ ਸਿਮਰਨਜੀਤ ਚਾਹਲ ਜੀ ਹਾਂਜੀ ਜਿਹੜੇ ਕਿ ਭੋਲੀ ਨੂੰ ਅਤੇ ਰਾਜੇ ਨੂੰ ਵਧਾਈਆਂ ਦੇ ਕੇ ਗਏ ਹਨ ਜੀ ਅਤੇ ਉਹਨਾਂ ਨੇ ਨਾਲ ਨਾਲ ਇੱਕ ਸ਼ਬਦ ਵੀ ਕਿਹਾ ਜੀ ਸ਼ਬਦ ਦੇ ਵਿੱਚ ਕਿੰਨੀਆਂ ਢੇਰ ਸਾਰੀਆਂ ਵਧਾਈਆਂ ਆਸ਼ੀਰਵਾਦਾਂ ਸੀਗੀਆਂ ਅਤੇ ਨਾਲ ਵਧਾਈਆਂ ਵੀ ਬੱਚੇ ਨੂੰ ਆਸ਼ੀਰਵਾਦਾਂ ਨੌ ਪੁੱਤ ਨੂੰ ਆਸ਼ੀਰਵਾਦਾਂ ਕਿਉਂਕਿ ਉਹਦੇ ਵਿੱਚ ਖਿੜਿਆ ਫੁੱਲ ਗੁਲਾਬ ਇਹ ਸਤਿਗੁਰ ਵੱਲੋਂ ਜੋ ਦਾਤਾਂ ਹੁੰਦੀਆਂ ਹਨ ਇਹ ਅਨਮੋਲ ਹੁੰਦੀਆਂ ਹਨ ਹਾਂਜੀ ਤਾਂ ਇਸੇ ਲਈ ਉਹ ਸਿਮਰਨਜੀਤ ਚਾਹਲ ਜੀ ਇਸੇ ਤਰ੍ਹਾਂ ਹਰੇਕ ਵੀ ਕਹਿੰਦੇ ਰਹੇ ਹਾਂਜੀ ਅਤੇ ਬਹੁਤ ਸੋਹਣੀ ਉਹਨਾਂ ਨੇ ਕਵਿਤਾ ਸੀ ਲਿਖੀ ਅਤੇ ਬਹੁਤ ਸੋਹਣਾ ਉਹ ਬੋਲ ਕੇ ਗਏ ਆ ਜੀ ਅਤੇ ਆਪਾਂ ਗੱਲ ਕਰਦੇ ਸੀ ਕੋਵਿਡ ਦੀ ਹਾਂਜੀ ਦੇਖੋ ਜਦੋਂ ਕੁਦਰਤੀ ਦਾਤਾਂ ਮਿਲਦੀਆਂ ਹੈ ਨਾ ਹਾਂਜੀ ਇਨਸਾਨ ਦਾ ਤਨ ਮਨ ਹਰਿਆ ਹੋ ਜਾਂਦਾ ਤਨ ਮਨ ਹਰਿਆ ਹੋ ਜਾਂਦਾ ਹਾਂਜੀ ਜਦੋਂ ਕੁਦਰਤੀ ਉਹ ਕੁਦਰਤ ਹਾਂਜੀ ਤਾਂ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਕਰੋਨਾ ਕਰੋਨਾ ਹੁਣ ਚਲੇ ਗਿਆ ਆਪਣੇ ਘਰ ਤੇ ਸੰਸਾਰ ਦੇ ਵਿੱਚ ਸੁੱਖ ਆ ਗਏ ਖੁਸ਼ੀਆਂ ਵਧਾਈਆਂ ਹੀ ਵਧਾਈਆਂ ਵਧਾਈਆਂ ਹੀ ਵਧਾਈਆਂ ਹੋ ਗਈਆਂ ਕਿਉਂਕਿ ਇਹ ਜੋ ਸੁੱਖਾਂ ਦੇ ਭੰਡਾਰ ਆ ਨਾ ਹਾਂਜੀ ਜਦੋਂ ਕੋਵਿਡ 19 ਚਲੇ ਗਿਆ ਆਪਾਂ ਇਹ ਕਹਾਂਗੇ ਹੁਣ ਉਹ ਚਲੇ ਗਿਆ ਦੁਨੀਆਂ ਦੇ ਵਿੱਚ ਸੁੱਖਾਂ ਦੇ ਭੰਡਾਰ ਆ ਗਏ ਸੱਚੀ ਕਿਉਂਕਿ ਜਦੋਂ ਆਪਾਂ ਸੁੱਖਾਂ ਦੇ ਭੰਡਾਰ ਕਹਿੰਦੇ ਹਾਂ ਆਪਾਂ ਹੁਣ ਬਾਹਰ ਜਾਂਦੇ ਹਾਂ ਮਾਰਕੀਟ ਜਾਂਦੇ ਹਾਂ ਸਟੋਰਾਂ ਨੂੰ ਜਾਂਦੇ ਹਾਂ ਆਪਾਂ ਨੂੰ ਬਹੁਤ ਸਾਰੇ ਲੋਕ ਮਿਲਦੇ ਆ ਉਹਨਾਂ ਨੂੰ ਦੇਖ ਕੇ ਆਪਣੇ ਜੋ ਚਿਹਰੇ ਆ ਖੇਡਦੇ ਆ ਆਪਾਂ ਸਮਾਈਲ ਕਰਦੇ ਹਾਂ ਉਹ ਵੀ ਸਮਾਈਲ ਕਰਦੇ ਆ ਅਤੇ ਕਿੰਨਾ ਮਨ ਨੂੰ ਖੁਸ਼ੀਆਂ ਚੜ੍ਹਦੀਆਂ ਪਹਿਲਾਂ ਆਪਾਂ ਵੱਧਦੇ ਕੋਲ ਵੱਲ ਹੈਲੋ ਜੀ ਹੈਲੋ ਜੀ ਹਾਂਜੀ ਆ ਜੋ ਦੇਵ ਜੀ ਧੰਨ ਦੇਵ ਜੀ ਪਿਆਰੀ ਜੀ ਹਾਂਜੀ ਮੈਂ ਨਾ ਤੁਹਾਨੂੰ ਵੀ ਤਾਂ ਭੈਣ ਜੀ ਭੋਲੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਆ ਹਾਂਜੀ ਮੈਂ ਮਾਲਕ ਨੇ ਪੋਤਾ ਦਿੱਤਾ ਹਾਂਜੀ ਤੇ ਬੜੀ ਖੁਸ਼ੀ ਹੋਈ ਆ ਕਰਮਾ ਭਾਗਾਂ ਵਾਲਾ ਹੋਵੇ ਬਹੁਤ ਨੇਕ ਬੁੱਧੀ ਹੋਵੇ ਜੀ ਸਾਰਿਆਂ ਲਈ ਆਪਣੀ ਖੁਸ਼ੀਆਂ ਲੈ ਕੇ ਆਇਆ ਜੀ ਜੀ ਰਾਜੀ ਖੁਸ਼ੀ ਰਾਹੀ ਬਿਲਕੁਲ ਬੜੀ ਖੁਸ਼ੀ ਹੋਈ ਆ ਸਾਰਿਆਂ ਨੇ ਸੁਣ ਕੇ ਜੀ ਤੇ ਮੈਂ ਵੀ ਸੋਚਦੀ ਸੀ ਮੈਂ ਕਿਹਾ ਮੈਂ
ਉਹਨਾਂ ਨੂੰ ਦੇਖੇ ਨੀ ਮੈਂ ਕਿਹਾ ਵਧਾਈਆਂ ਕਿੱਦਾਂ ਦੇਵਾਂ ਹੁਣ ਫਿਰ ਮੈਂ ਕਿਹਾ ਹਰਵੰਤ ਭੈਣ ਜੀ ਆਏ ਹੋਏ ਆ ਆਪੇ ਉੱਥੇ ਤੇ ਪਹੁੰਚਾਉਗੇ ਹਾਂਜੀ ਹਾਂਜੀ ਪਹੁੰਚ ਗਈਆਂ ਜੀ ਪਹੁੰਚ ਗਈਆਂ ਕਾਂਛੀ ਟੀਵੀ ਦਾ ਜੋ ਟੈਲੀਫੋਨ ਆ ਨਾ ਉਹ ਹਰ ਇੱਕ ਨੂੰ ਖੁਸ਼ੀਆਂ ਜਿੱਦਾਂ ਕਹਿ ਦੋ ਤੁਸੀਂ ਆ ਕੇ ਗੱਲਬਾਤ ਕਰੋ ਉਹਨਾਂ ਨੂੰ ਪਹੁੰਚ ਗਈਆਂ ਇਹ ਬਾਲਕ ਦੀਆਂ ਦਾਤਾਂ ਆ ਹਾਂਜੀ ਹਾਂਜੀ ਬਿਲਕੁਲ ਇਹਨਾਂ ਦੀਆਂ ਖੁਸ਼ੀਆਂ ਆ ਜੀ ਹਾਂਜੀ ਜੀ ਕਮਾਈਆਂ ਤਾਂ ਭਾਗਾਂ ਨਾਲ ਖਾਂਦਾ ਕੋਈ ਜੀ ਪਰ ਆ ਜਿਹੜੀਆਂ ਖੁਸ਼ੀਆਂ ਬਹੁਤ ਆ ਜੀ ਬਿਲਕੁਲ ਬਿਲਕੁਲ ਹੈ ਨਾ ਤੇ ਰਾਜੀ ਖੁਸ਼ੀ ਰਹੇ ਭਾਈ ਜੀ ਤੇ ਹੋਰ ਕੀ ਕਹਿਣਾ ਚਾਹੋਗੇ ਜੀ ਸਤਿਗੁਰ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਘਰ ਦੇ ਵਿੱਚ ਰੱਖੇ ਬੱਚੇ ਦੀ ਲੰਬੀ ਉਮਰ ਕਰੇ ਆਸ਼ੀਰਵਾਦ ਦੇ ਕੇ ਗਏ ਹਨ ਜਿਹੜੇ ਫੋਨ ਕਰਦੇ ਆ ਨਾ ਦੇਖੋ ਉਹਨਾਂ ਦੇ ਜੋ ਪਿਆਰ ਆ ਪਿਆਰ ਦੇ ਵਿੱਚ ਅਸੀਸ ਆ ਹਾਂਜੀ ਅਸੀਸ ਆ ਜਿੱਦਾਂ ਆਪਾਂ ਕਹਿ ਦਈਏ ਬੱਚੇ ਨੂੰ ਆਪਾਂ ਅਸੀਸਾਂ ਦਿੰਦੇ ਆ ਹਾਂਜੀ ਬੱਚੇ ਨੂੰ ਤਾਂ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਸੀਗੇ ਕਿ ਇਹ ਪਿਆਰੀ ਭੈਣ ਜੀ ਭੋਲੀ ਹੋਣਾ ਨੂੰ ਵਧਾਈਆਂ ਦੇ ਕੇ ਗਏ ਆ ਜੀ ਅਤੇ ਆਪਾਂ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਇਸੇ ਤਰ੍ਹਾਂ ਹਰੇਕ ਵੀ ਕਾਇਕ ਹਨ ਹਾਂਜੀ ਅਤੇ ਆਪਾਂ ਗੱਲ ਕਰਦੇ ਸੀਗੇ ਕਿ COVID-19 ਜੀ ਦੇ ਵਿੱਚ ਆਪਾਂ ਜਿੱਦਾਂ ਹੁਣ ਰਹੇ ਹਾਂ ਉਹਨਾਂ ਦੇ ਵਿੱਚ ਆਪਾਂ ਨੂੰ ਬਹੁਤ ਸਾਰੀ ਸਮਝ ਵੀ ਆਈ ਆ ਹਾਂਜੀ ਕਿਸ ਤਰ੍ਹਾਂ ਆਪਾਂ ਜਿਹੜੇ ਪਹਿਲਾਂ ਗਿੱਲੇ ਸ਼ਿਕਵੇ ਛੱਡ ਕੇ ਕਿਸ ਤਰ੍ਹਾਂ ਆਪਾਂ ਪਿਆਰ ਨਾਲ ਜੁੜੇ ਆ ਨਾਲ ਰਹਿਣਾ ਆ ਰਹਿਣਾ ਸਹਿਣਾ ਪਹਿਲਾਂ ਕੋਲ ਵੱਲ ਵਧੀਏ ਹੈਲੋ ਜੀ ਹਾਂਜੀ ਜੈ ਗੁਰਦੇਵ ਜੀ ਧੰਨ ਗੁਰਦੇਵ ਜੀ ਧੰਨ ਆਪਣੇ ਚਾਚੇ ਸਿਮਕ ਤੇ ਪਰਮਾਤਮਾ ਹਾਂਜੀ ਵੇ ਤੁਹਾਨੂੰ ਵੀ ਤੇ ਆਪਣੇ ਰਾਜ ਤੇ ਭੋਲੀ ਰੰਧਾਵਾ ਪਤਾ ਲੱਗਾ ਹੈਗਾ ਤੇ ਪੋਤਾ ਹੈਗਾ ਬਹੁਤ ਵਧਾਈਆਂ ਸਾਰਿਆਂ ਨੂੰ ਖੁਸ਼ੀਆਂ ਦੇਵੇ ਜਿਹੜਾ ਹੈਗਾ ਤੇ ਮਹਾਰਾਜ ਜਿਹੜਾ ਹੈਗਾ ਸਾਰਿਆਂ ਬੱਚਿਆਂ ਦੀ ਲੰਮੀ ਲੰਮੀ ਉਮਰ ਕਰੇ ਆਪਣੇ ਦੇਸ਼ ਦਾ ਕੌਮ ਦਾ ਤੇ ਆਪਣੇ ਜਿਹੜੇ ਹੈਗੇ ਆ ਸਤਿਗੁਰਾਂ ਦਾ ਨਾਮ ਉੱਚਾ ਕਰਨ ਇਹ ਆਪਣੇ ਜਿਹੜੇ ਬੱਚੇ ਹਨ ਤੋ ਆਪਾਂ ਕਾਂਛੀ ਟੀਵੀ ਜਿਹੜਾ ਹੈਗਾ ਵੀ ਚਾਹੀਦੀਆਂ ਗੱਲਾਂ ਚਲਾਵੇ ਸੋ ਇਹ ਬਹੁਤ ਬਹੁਤ ਜਿੱਦਾਂ ਹੈਗਾ ਵਧਾਈਆਂ ਦਿੰਦੇ ਹੈਗੇ ਤੇ ਧੰਨਵਾਦ ਕਰਦੇ ਤੁਹਾਡਾ ਤੇ ਸਾਰਿਆਂ ਦਾ ਮੋਮੀ ਸਾਹਿਬ ਦਾ ਇਹ ਰਾਜ ਹੁਣਾਂ ਦਾ ਵੀ ਕਿਉਂ ਸੇਵਾਦਾਰ ਹਨ ਮੰਗਾ ਸਾਹਿਬ ਜਿਹੜੇ ਜੀ ਆਪਣੇ ਕਲੇਰ ਸਾਹਿਬ ਹੋਰ ਜਿਹਨੇ ਵੀ ਨਾਲ ਜੁੜੇ ਹੋਏ ਹਨ ਸਾਰਿਆਂ ਨੂੰ ਵੀ ਵਧਾਈਆਂ ਦਿੰਦੇ ਹਾਂ ਸਾਰਿਆਂ ਦਾ ਧੰਨਵਾਦ ਕਰਦੇ ਜੈ ਗੁਰਦੇਵ ਜੀ ਧੰਨਵਾਦ ਜੀ ਧੰਨਵਾਦ ਇਹ ਤਾਂ ਸਾਡੇ ਵੀਰ ਬਹੁਤ ਸਤਿਕਾਰਯੋਗ ਵੀਰ ਜੀ ਚਰਨਜੀਤ ਸਮਕ ਜੀ ਹਾਂਜੀ ਕਵੈਂਟਰੀ ਤੋਂ ਜੀ ਜੋ ਕਿ ਵਧਾਈਆਂ ਦੇ ਕੇ ਗਏ ਹਨ ਹਾਂਜੀ ਭੋਲੀ ਜੀ ਨੂੰ ਅਤੇ ਰਾਜ ਜੀ ਨੂੰ ਉਹਨਾਂ ਦੇ ਪਰਿਵਾਰ ਨੂੰ ਹਾਂਜੀ ਅਤੇ ਇਸੇ ਤਰ੍ਹਾਂ ਸਤਿਗੁਰ ਉਹ ਬੱਚੇ ਨੂੰ ਚੜ੍ਹਦੀ ਕਲਾ ਰੱਖੇ ਜੀ ਅਤੇ ਇਸੇ ਤਰ੍ਹਾਂ ਇਹਨਾਂ ਦੇ ਵਿੱਚ ਵੀ ਬਹੁਤ ਭੈਣ ਜੀ ਗਾਉਣਵਾਂ ਬਹੁਤ ਗਾਉਣਵਾਂ ਜਿਸ ਵੇਲੇ ਕਈ ਵੇਲੇ ਸ਼ਬਦ ਵੀ ਪੜ੍ਹਦੇ ਆ ਜਾਂ ਮਤਲਬ ਗਾਇਨ ਕਰਦੇ ਨਾ ਮਤਲਬ ਆਪ ਵੀ ਲਿਖਦੇ ਆ ਜੀ ਲਿਖ ਕੇ ਜਦੋਂ ਬੋਲਦੇ ਆ ਨਾ ਕਿੰਨਾ ਸੋਹਣੇ ਮਤਲਬ ਇਹਨਾਂ ਦੀ ਆਵਾਜ਼ ਵੀ ਆ ਤੇ ਕਿੰਨਾ ਸੋਹਣਾ ਪੜ੍ਹਦੇ ਹਨਾ ਜਿਹੜੇ ਉਹ ਪਰਮਾਤਮਾ ਦੇ ਨਾਲ ਜੁੜੇ ਆ ਨਾ ਉਹਦੀ ਰਜਾ ਦੇ ਵਿੱਚ ਰਹਿੰਦੇ ਆ ਜੀ ਉਹਨਾਂ ਦੇ ਵਿੱਚ ਇੱਕ ਕੁਆਲਿਟੀ ਹੁੰਦੀ ਹਾਂਜੀ ਹਨਾ ਉਹਨਾਂ ਪਹਿਲਾਂ ਕੋਲ ਵੱਲ ਵੱਧਦੇ ਆ ਹੈਲੋ ਜੀ ਪ੍ਰੋਗਰਾਮ ਵੀ ਬਹੁਤ ਸੋਹਣਾ ਜਾ ਰਿਹਾ ਆ ਬੜੀ ਖੁਸ਼ੀ ਹੁੰਦੀ ਆ ਜੀ ਤੇ ਬਾਕੀ ਜਿਨ੍ਹਾਂ ਦੇ ਵਿਆਹ ਹੋ ਗਏ ਜਾਂ ਇੱਕ ਪੋਤਾ ਆਇਆ ਭੈਣ ਜੀ ਦੇ ਸਭ ਨੂੰ ਬਹੁਤ ਬਹੁਤ ਵਧਾਈਆਂ ਜੀ ਲੱਖ ਲੱਖ ਵਧਾਈਆਂ ਜੀ ਪਹੁੰਚ ਗਈਆਂ ਜੀ ਹਾਂਜੀ ਜਿਨ੍ਹਾਂ ਦੇ ਘਰ ਵਿਆਹ ਹੋਏ ਆ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮਹਾਰਾਜ ਸਭ ਨੂੰ ਖੁਸ਼ੀ ਦਾ ਟਾਈਮ ਦੇਵੇ ਜੀ ਬਿਲਕੁਲ ਬਿਲਕੁਲ ਹਾਂਜੀ ਆਪਾਂ ਸਭ ਨੇ ਬਹੁਤ ਔਖਾ ਟਾਈਮ ਕੱਟਿਆ ਜੀ ਬਹੁਤ ਹਾਂਜੀ ਤੇ ਹੁਣ ਖੁਸ਼ੀਆਂ ਖੇੜੇ ਜਿੱਦਾਂ ਕਹਿ ਦੋ ਇੱਕ ਦੂਜੇ ਦੇ ਆਉਣਾ ਜਾਣਾ ਖੁੱਲ ਗਿਆ ਤੇ ਆ ਜਾ ਸਕਦੇ ਮਿਲ ਸਕਦੇ ਆ ਤੇ ਇਹ ਖੁਸ਼ੀਆਂ ਭਰੇ ਟਾਈਮ ਹੈਗੇ ਆ ਹਾਂਜੀ ਹਾਂਜੀ ਭੈਣ ਜੀ ਤੇ ਸਭ ਠੀਕ ਆ ਫਿਰ ਵੀ ਆਪਾਂ ਨੂੰ ਹਜੇ ਖਿਆਲ ਨਾ ਹੀ ਰਹਿਣਾ ਪੈਣਾ ਹਾਂਜੀ ਉਹ ਤਾਂ ਹੈ ਕੰਡੀਸ਼ਨ ਦੇ ਵਿੱਚ ਆਪਣਾ ਖਿਆਲ ਰੱਖੋ ਆਪਾਂ ਫਿਰ ਦੂਜੇ ਦਾ ਵੀ ਰੱਖਦੇ ਹਾਂ
प्रोग्राम बहुत सोहना है ते सानू बड़ी खुशी हुंदी है तुहानू देख के। थैंक यू जी। हाँ जी, अच्छा जी, धन गुरदेव जगदेव जी, धन गुरदेव जी, धन गुरदेव। ये तो कृष्णा जी, हाँ जी, साउथ तो, हाँ जी, जेडे भोली उन्होंने बधाइया भी दे के गए हैं, उन्होंने पोते दियाँ जिन्हों के ब्याह होया, सत्या मैमी जी की दोती का ब्याह, अपने विद्या जी की दोती का ब्याह होया, जिन्हों परिवारों के ब्याह होया उन्होंने सारे बधाइया दे के गए हैं, हाँ जी, जिन्हों परिवारों के नवे बच्चे आए उन्होंने भी बधाइया दे के आए गए नाल नाल। ये जो कोविड 19 गया है जी, ओदा जो आपा ओदे विचो दुख दे विचो निकल के सुख दे विच आए हां जी, ओ भी जिद्दा के दो भी कह के गए कि जरा का अपना परहेज हां जी, ओ तो जरूर रखना चाहिए, हां जी, इस करके साडी वलो भी सबना नु लख लख बधाइयां बधाइयां, हां जी। ते आपा गल करदे सीगे कि देखो किन्ना हुण खुशियां भरा माहौल है जी, क्योंकि जो आप दुख के निकल जाने तो आप एक नवी ताकत ताकत मिलती है, आप हिम्मत आती है, हिम्मत आती हिम्मत आती है, हाँ जी, कहना चाहूंगे। देखो तो यह कहते हैं, देखो जे करोना चले गया ना तो करोने के भी देखो परमात्मा का नाम सारी संगत बहुत लेंदी सी, बहुत बाणी ना जुड़ी, देखो अरदासा करते दे, मतलब घर बह के भी उन्हें बाणी का आनंद माणिया, सकाई राही आनंद माणिया है ना, तो देखो कांची टीवी ते जो मतलब पाठ आने प्रोग्राम आने उदो भी आप सुनते हैं बैठे है ना, ये भी जिदा कहें एक जरिया बनिया है, बिल्कुल है ना, तो असं यह कहते हैं कि परमात्मा के मूहरे ये अरदासा करते हैं के जो भी साड़िया खुशियां आ परमात्मा जिहड़ियां गईयां सी वह वापस मुड़ के लै आवे, है ना, अस ते खुशियां चाहुंदे आ परमात्मा दे अगे के सभनां दे घरां दे विच परमात्मा खुशियां देवे, तां सारे बच्चे अपनियां खुशियां मनाउण घरां दे विच, ब्याह करवाउण तां अपने मां प्यो दे कहने दे विच रहण जी, हाँ जी। इस तरह आप गल करते कि कोविड 19 दे विच जो भी होया, हाँ जी, वो शायद संसार लिए चंगा हो, चंगा, हाँ जी, पर जेडे बिछड़ गए वो आप जिदा कह दो भी उन्होंने परिवारों नूं सतगुर हाँ जी हिम्मत देवे, हिम्मत देवे, हाँ जी, ते जेडे वो दुख दे विचों निकले आ तां आपां एक दूजे दे दर्शन करदे एक दूजे नूं देखदे आ जी, जो आपां पहला सी कोविड 19 तो पहला जिंदगी सी तां जो आपां उहदी जेनी दे विचों आपां आए आ जी, जो हुण अपनी जिंदगी हैगी आ, हां जी, काफ़ी बदलाव हैगा बहुत सारे लोगों दे विच जी, क्योंकि वह जिहड़ा बदलाव आ इह उह वाहिगुरू दे जां उह इक सबक दे नाल चेंजिंग आई आ, हां जी, क्योंकि बहुत सारे लोग आ जिन्हां ने अपने आप नूं बदलिया, हाँ जी, बैर विरोध छड़ के एक निर्मता दे विच, हाँ जी, हंकार नूं छड़े एक निर्मता दे विच आ गए आ लोक, उन्हां लोकां नूं असीं बहुत बहुत उन्हां दा शुकराना भी करदे हाँ, क्योंकि सतगुर जिहड़ा समत बख्शदा है जी, समत बख्शदा कि हे इंसान इत्थे रहने वाली कोई चीज नहीं हैगी, नहीं जी, नहीं, पर जो रहना आ एक निम्रता, हाँ जी, जेड़ी आ उदे नाल दी कोई रीस नहीं है, हाँ जी, हे बंदे तू निम्रता रख, प्यार कर जी, एक दूजे का सत्कार कर, जेड़ा आपां इस संसार दे उते ये काम करन वास्ते आए हाँ, इस काम ले आपां नूं उहने भेजिया, हाँ जी, कि जाओ जाके नाम सिमरन दे नाल जुड़ के, हाँ जी, अपने दूजे भी संसारी कार्ज करो जी, जो अपने गृहस्थी जीवन आ उहदे विच भी तुसीं वधिया ढंग नाल रहो तां मैं तुहानूं सारियां खुशियां दिंदा जी, क्योंकि वह परमात्मा वह वाहिगुरू कोई चीज़ लुकाउंदा नहीं है जी, जिदा आपां संसारी मां प्यो हो के अपने बच्चों तो कुछ लुकाउंदे नहीं, प्यारे दर्शको इसे तरह रब भी नहीं आपां तों लुकाउंदा कुछ भी, इसे तरह वह परमात्मा यूनिवर्स अपने सेवकां तो, हाँ जी, जिहड़े उहदे जुड़िया किसी भी मजहब दे नालो किसी भी धर्म दे नालो जिहड़े उहदे नाल जुड़ गए, हाँ जी, उहदे उस्ते दे नाल जुड़ गए उहनां नूं ਉਹ ਹਮੇਸ਼ਾ ਭੰਡਾਰੇ ਵੰਡਦਾ ਹੈ ਜੀ, ਹਮੇਸ਼ਾ ਉਹਨਾਂ ਨੂੰ ਖੁਸ਼ੀਆਂ ਦਿੰਦਾ ਰਹਾ, ਹਮੇਸ਼ਾ ਕਰਕੇ ਉਹ ਬੁੱਕਾ ਭਰ ਭਰ ਕੇ ਦਿੰਦਾ ਹੈ ਪਿਆਰੇ ਦਰਸ਼ਕੋ, ਹਾਂਜੀ, ਇਸੇ ਤਰ੍ਹਾਂ ਆਪਾਂ ਕਹਿੰਦੇ ਵੀ ਜਿਹੜੇ ਆਪਾਂ ਕੋਵਿਡ ਦੇ ਵਿੱਚੋਂ ਨਿਕਲ ਕੇ ਆਏ ਹਾਂ ਉਹਨੂੰ ਹਮੇਸ਼ਾ ਯਾਦ ਰੱਖੋ ਕਿ ਆਪਾਂ ਕਿਸ ਤਰ੍ਹਾਂ ਉਹ ਚੀਜ਼ ਦੇਖੀ ਆ ਇਸ ਸੰਸਾਰ ਦੇ ਵਿੱਚ ਕਿ ਪਰਮਾਤਮਾ ਨੇ ਆਪਾਂ ਨੂੰ ਸਾਰਿਆਂ ਨੂੰ ਜਿੰਨੇ ਵੀ ਇਸ ਟਾਈਮ ਸੁਣਦੇ ਆ ਜਿੰਨੇ ਵੀ ਦੇਖਦੇ ਆ ਸਾਰਿਆਂ ਨੂੰ ਆਪਾਂ ਨੂੰ ਕੋਵਿਡ ਦੇ ਵਿੱਚ ਅੰਦਰ ਰੱਖਿਆ, ਹੁਣ ਆਪਾਂ ਨੂੰ ਖੁੱਲ੍ਹੀਆਂ ਛੁੱਟੀਆਂ ਮਿਲੀਆਂ ਆ, ਹਾਂਜੀ, ਪਰ
हजे भी तुसी अपना परहेज जरूर रखना है। तुसी अपना परहेज रखोगे तो दूजे का भी रखोगे। हाँ जी हाँ जी हाँ जी जरूर रखना चाहिए है परहेज अपना, क्यों ये ना हो खुल देती है तो मतलब आप जिदा मर्जी तुरे फिरीए मास्क तो बिना तुरे फिरीए, पर फिर भी अपनी सेफ्टी रखो क्योंकि हजे भी डर लगता है, डर लगता हजे। ठीक है ब्याह शादिया के भी देखो जाती है दुनिया सारे असं भी जाते हैं, पर बहुत आपां नूं जिदा सेफ्टी नाल रहना पैंदा है। बिल्कुल हाँ जी क्योंकि ये जिहड़ी अपना तुसीं ख्याल रखोगे जे भावें ही तुहाडे अपने टीके लग गए हाँ जी फिर भी जिदा कह दो फिर भी केयरफुल रहने की लोड़ है। हुण साडा टाइम भी अगे वध रहा है हाँ जी, इसे तरह जिन्ने भी साडे कूलर आए आ उन्हां दा असीं शुकराना करदे आ। हरेक वीक आया करो थोड़िया नवीं विचार नवी सोच के नाल ही कंछ टीवी बुलंदियों पर जाता आ तो साढ़े हौसले बढ़ते हैं। तो इस तरह आप गल करते कि उन्होंने जेडे कूलर है उन्होंने अपने विचार साढ़े अपने विचार ये कंछ टीवी का कोई लेना देना नहीं है, क्योंकि इस तरह कि अपना जो विचार होंगे आ जो अपनी नवी सोच होंगी जो थोड़ी नवी सोच है नवे विचार ये बहुत सारे लोगों का फायदा होंगे आ प्यारे दर्शकों, क्योंकि थोड़िया विचार सुन के बहुत सारे लोगों की जिंदगी दे खुशियां आज बदलाव आ खुशियां आदियां आ कि कांछी टीवी के राही बहुत सारी अवेयरनैस हुई हाँ जी सीखने मिलता हाँ जी बहुत सारी अवेयरनैस हुई आ। हाँ जी इस तरह कांछी टीवी दे नाल जुड़े रहना ते कांछी टीवी लई जो तुसीं सेवा भेजदे आ हाँ जी ओ बहुत ही चंगी गल आ, इसे तरह सेवा भेजदे रहा करो जी। हाँ जी हाँ जी मेरी वालों भी सब नूं प्यार भरी जय गुरदेव, अपने अपने घरां विच सेव रहना जी, ख्याल रखना खुश रहना ਤਾਂ ਸਭ ਦਾ ਭਲਾ ਹੋਵੇ, ਸਭ ਨੂੰ ਤੰਦਰੁਸਤ ਦੇਵੇ ਜਗਦੇਵ ਜੀ। ਆਪ ਸਭਨਾਂ ਦਾ ਰੱਬ ਰੱਖਾ, ਫਿਰ ਮਿਲਾਂਗੇ ਅਗਲੇ ਹਫ਼ਤੇ ਨਵੇਂ ਟੌਪਿਕ ਦੇ ਨਾਲ ਨਵੀਆਂ ਗੱਲਾਂ ਦੇ ਨਾਲ। ਤੁਸੀਂ ਵੀ ਆਪਣਾ ਖਿਆਲ ਰੱਖਿਓ, ਜੈ ਗੁਰਦੇਵ ਧੰਨ ਗੁਰਦੇਵ ਜੀ।